बाबा जी मैं मुक्ति के विषय में जानना चाहती हूँ। भजन सिमरन में तरक्की होने के बाद कर्मों का नाश हो जाता है और आत्मा शरीर को छोड़कर परमात्मा में लीन हो जाती है और निर्जीव शरीर संसार के सभी बंधनों से मुक्त हो जाता है। मेरा प्रश्न है कि क्या इसे ही मुक्ति प्राप्त करना कहते हैं? क्या जीते जी मनुष्य मुक्ति प्राप्त नहीं कर सकता? हम जहां भी जिस अवस्था में भी है ना, कर्मों के कारण है। जब तक कर्म है जिंदगी चलती रहे, जब कर्म खत्म हो जाएंगे या मालिक जिम्मेवारी उठा लेगा हमारी, तब हमें मुक्ति मिलेगी, वो अवस्था हासिल होगी। अब जब तक शरीर में है कर्म तो चलते रहेंगे, तो ये जिसको हम जीते जी मरना कहते हैं ना, ये है कि ख्याल को नौ द्वारों से खाली करके आंखों के पीछे टकाना। आंखों के पीछे टकाएंगे, शब्द के साथ जोड़ेंगे, तो कर्मों उसके साथ कर्म सिर्फ खत्म नहीं होते, आपको इतनी ताकत मिलती है कि आप उनसे ऊपर उठ जाते हैं। कर्मों का हिसाब किताब वैसे तो देना पड़ेगा हर एक को, कर्मों आपको अपनी के नेड़े के दूर, कर्म जो जो करेगा तू वही फिर भोगना भरना। सो हमने तो उस दायरे में आना है, जब हम सब कुछ उसके सपुर्द कर देंगे, वो जिम्मेवारी उठाएगा, तब मुक्ति मिलेगी। बाबा जी आपके समक्ष बात करने का मुझे पहला ही अवसर मिला है, इसके लिए मैं आपका तहे दिल से शुक्रगुजार हूँ। कृपया ऐसे मौके फिर भी देते रहना, आपकी दया करते रहना। बाबा जी मेरे दोनों बेटे बचपन में बहुत सत्संग में सेवा करते थे, अब बड़ा लड़का काफ़ी देर से इधर नहीं आ रहा, फॉरेन टूर तो हर साल लगाता है। मैं बहुत उसको कहता हूँ फॉरेनर तो इधर आते हैं कि आप इधर आओ, वो नहीं आ रहा, मेरी नहीं समझ मनता, कृपा आप ही उसको समझाएं। हमने किसी से ज़बरदस्ती नहीं करनी, देखो ज़बरदस्ती बच्चों से करेंगे वो रिएक्ट करते हैं। आपने तो खुद अच्छा वातावरण बना के अच्छा उदाहरण उनके सामने रखना है, उसके आगे उनकी मर्जी है। हम बच्चों जब तक उनको आज़ादी नहीं देंगे सोचने की और अपना मार्ग खुद चुनने की, तो बेटा वो रिएक्ट करते हैं। तो आप ज़बरदस्ती मत करें, इन चीज़ों को बहस में मत लाएं। आता है ठीक है, नहीं आता है आप छोड़ दें, मकसद यही है कि मालिक का शुक्र करें और मालिक साथ रिश्ता जोड़ें। बाबा जी एक हमारी दोनों की छोटी सी प्रॉब्लम है, अब तो जाने जाने जो कि हमारे भजन सेरेमनी में रुकावट है, कृपया वो भी दूर कर दीजिए। बेटा परखों में मत पड़े, हम परख में पड़ते हैं, हम इसका मतलब है नतीजा देख रहे हैं, नतीजा इंसान के हाथ में नहीं है। हम गिनती करेंगे अपनी करनी का मिलेगा, हमारी करनी कभी इतनी हो नहीं सकती, इसलिए परख मत करें। आप भजन सिमरन करें महाराज जी का हुक्म मान के, सारे परिवार से दया मेरे बनाए रखना, इसी जन्म में सारा भजन सिमरन पूरा करवा लेंगे। राधा सुन बाबा जी। बाबा जी मेरे दो बेटियां जी, एक बड़ी ब्याह थी एक छोटी है जी, तो दोनों एक स्कूल में पढ़ रही है, बच्चे बहुत अच्छे है जी। इस टाइम जब कोरोना चलिया जी, बड़े बच्चे सेवा कर रहे जी, तो दिन रात मान लो लगे रहे, तो तड़के तुम 3 बजे उठ के ही चले जाते हैं जी, तो बड़ी दया मेहर बनाई रखो बाबा जी। बेटा सेवा ना आप अपने वास्ते करनी है, किसी होर वास्ते नहीं करनी। मन विच एहो जी सोच बनाओ, क्योंकि सेवा की लोड़ आपू है, आपू ही करा, कोई होर कर लूगा बेटा। सो ये भी मालिक की बड़ी बख्शिश है कि उन्हें आपू सेवा दी हैगी है, वो आप कदर करिए और मालिक का शुक्र करिए कि उन्हें अपने उत्ते इन्नी बख्शिश की। ठीक है जी। राज बाबा, बाबा जी पहला मेरा प्रश्न मेरी माता जी का ही है जी, उन्होंने बाबा जी सावन सिंह जी महाराज तो नामदान लिया सेगा जी, ते उन्हां दी चढ़ाई शब्द स्वरूप अंदर प्रकट भी हुंदे सी, ते धुन भी चलती सी, पर किसी कारण उन्हां दी पता नहीं हुण शब्द स्वरूप भी नहीं आ रहा ते धुन भी नहीं चल रही। पता नहीं तुसी किन्ना चीज़ों में पै जाने हो, मालिक कोई चीज़ दे के वापस नहीं लैंदा, वो घर च किसी चीज़ की कमी नहीं कि एक तो लैके दूजे नूं देनी है उन्हें। हुण साडा ध्यान भटक जाता बेटा, भटक जाता हैगा
ਦੇਖੋ ਜਿੱਥੇ ਤੀਕਰ ਪ੍ਰਕਾਸ਼ ਹੈ ਜਾਂ ਜਿੱਥੇ ਤੀਕਰ ਧੁੰਨ ਹੈ, ਉਹਨੇ ਤਾਂ ਉਸੇ ਲਹਿਜ਼ੇ ਵਿੱਚ ਚੱਲਣਾ, ਉਹ ਵੱਧ ਹੀ ਘੱਟਦੀ ਨਹੀਂ ਗੀ, ਵੱਧਦਾ ਘੱਟਦਾ ਸਾਡਾ ਧਿਆਨ ਹੈ। ਸੋ ਸਾਡਾ ਧਿਆਨ ਭਟਕ ਜਾਂਦਾ, ਅਸੀਂ ਕਿ ਬਿਮਾਰੀ ਵਿੱਚ ਜਾਂ ਕਿਸੇ ਫਿਕਰ ਵਿੱਚ ਜਾਂ ਹੋਰ ਕਿਸੇ ਚੀਜ਼ ਵਿੱਚ ਸਾਡਾ ਧਿਆਨ ਚਲੇ ਜਾਂਦਾ, ਸਾਨੂੰ ਐਂ ਲੱਗਦਾ ਕਿ ਉਹ ਚੀਜ਼ ਮਾਲਕ ਨੇ ਵਾਪਸ ਲੈ ਲਈ। ਮਾਲਕ ਨਹੀਂ ਵਾਪਸ ਲੈਂਦਾ, ਸਾਡਾ ਧਿਆਨ ਭਟਕ ਜਾਂਦਾ। ਧਿਆਨ ਨੂੰ ਵਾਪਸ ਲਿਆਵਾਂਗੇ, ਉਹੀ ਅਵਸਥਾ ਫਿਰ ਹੋ ਜੂਗੀ ਬੇਟਾ। ਫਿਰ ਕਿਹਾ ਬਾਬਾ ਜੀ ਉਹਨਾਂ ਨੂੰ ਹੁਣ ਮੁਕਤੀ ਮਿਲ ਸਕਦੀ ਹੈ? ਬੇਟਾ ਮੁਕਤੀ ਤਾਂ ਸਾਰਿਆਂ ਨੂੰ ਮਿਲ ਸਕਦੀ ਹੈ, ਜੇ ਮਾਲਕ ਨੇ ਇਨਸਾਨ ਦਾ ਜਾਮਾ ਬਖਸ਼ਿਆ ਹੈਗਾ। ਇਹਦਾ ਮਤਲਬ ਹੈ ਕਿ ਸਾਨੂੰ ਉਸ ਲਾਇਕ ਸਮਝਿਆ ਕਿ ਅਸੀਂ ਭਗਤੀ ਕਰਕੇ ਉਹਦੇ ਨਾਲ ਮਿਲਾਪ ਹਾਸਲ ਕਰ ਸਕੀਏ, ਤਾਂ ਉਹ ਤਾਂ ਆਪਾਂ ਨੂੰ ਸਾਰਿਆਂ ਨੂੰ ਮਿਲ ਸਕਦੀ ਹੈ ਬੇਟਾ। ਬਾਬਾ ਜੀ ਦੂਜਾ ਮੇਰਾ ਕੁਐਸਚਨ ਹੈ ਜੀ, ਛੋਟੇ ਬ੍ਰਦਰ ਨਾਲ ਮੈਨੂੰ 23 ਸਾਲ ਇੱਥੇ ਡੇਰੇ 'ਚ ਸੇਵਾ ਕਰਨ ਦਾ ਮੌਕਾ ਮਿਲਿਆ ਜੀ। ਛੋਟੀ ਬਿਮਾਰੀ ਕਾਰਨ ਉਹਨਾਂ ਦੀ ਡੈਥ ਹੋ ਗਈ ਸੀ। ਆਪਾਂ ਇੱਕ ਦੂਸਰੇ ਦਾ ਦੁੱਖ ਸੁੱਖ ਦੇਖ ਲੈਂਦੇ ਸੀ, ਹੁਣ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ ਬਾਬਾ ਜੀ। ਨਹੀਂ ਬੇਟਾ, ਆਪਾਂ ਸਾਰਾ ਹੀ ਇੱਕ ਪਰਿਵਾਰ ਹੈ, ਸਾਰੇ ਇੱਕ ਦੂਜੇ ਦਾ ਦੁੱਖ ਸੁੱਖ ਦੇਖਣਾ ਚਾਹੀਦਾ ਬੇਟਾ। ਆਪਾਂ ਦਾਇਰਾ ਛੋਟਾ ਕਿਉਂ ਕਰਨਾ ਹੈਗਾ? ਡੇਰੇ ਵਿੱਚ ਸਾਰੇ ਹੀ ਇੱਕ ਦੂਜੇ ਦਾ ਦੁੱਖ ਸੁੱਖ ਦੇਖਣਗੇ ਬੇਟਾ, ਸਾਰੇ ਹੀ ਆਪਾਂ ਭੈਣ ਭਰਾ ਹੈ। ਬਾਕੀ ਬਾਬਾ ਜੀ ਭਜਨ ਸੇਵਨ ਤਾਂ ਜਿੰਨਾ ਕੁ ਅਸੀਂ ਕਰਦੇ ਹਾਂ ਜੀ ਉਨਾ ਕੁ ਕਰੋ ਬੇਟਾ, ਇਹ ਤਾਂ ਸਾਡਾ ਫਰਜ਼ ਬਣਦਾ ਬੇਟਾ, ਆਪਣੀ ਰੋਡ ਨੂੰ ਕਰਨਾ ਆਪਾਂ। ਹਾਂਜੀ ਬਾਕੀ ਬਾਬਾ ਜੀ ਮੇਰਾ ਫਸਟ ਕੁਐਸਚਨ ਇਹ ਹੈ ਕਿ ਜੋ ਸਾਡਾ ਹੱਕ ਹੁੰਦਾ, ਮਤਲਬ ਕਿ ਜੋ ਸਾਨੂੰ ਪਤਾ ਕਿ ਉਹ ਸਾਡਾ ਹੱਕ ਹੈਗਾ, ਉਹ ਸਾਨੂੰ ਜਾਂ ਤਾਂ ਰੱਬ ਦੇ ਉੱਤੇ ਛੱਡ ਦੇਣਾ ਚਾਹੀਦਾ ਕਿ ਰੱਬ ਚਾਹੁੰਦਾ ਕਿ ਛੱਡ ਦਿਓ, ਇਹ ਤੁਹਾਡੇ ਵਾਸਤੇ ਹੱਕ ਹੈ ਨਹੀਂ, ਕਾਫੀ ਦੇਰ ਤੋਂ ਨਹੀਂ ਮਿਲ ਰਿਹਾ, ਸਾਡੇ ਹੱਕ 'ਚ ਨਹੀਂ ਆ ਰਿਹਾ। ਕਹਿੰਦੇ ਹੋ ਬੇਟਾ ਹੱਕ ਕਿਹਨੂੰ ਕਹਿੰਦੇ ਹੋ ਤੁਸੀਂ? ਪਹਿਲਾਂ ਆਪਾਂ ਇਹ ਤਾਂ ਸਮਝ ਲਈਏ ਨਾ ਕਿ ਸਾਡਾ ਹੱਕ ਕੀ ਹੈ ਬੇਟਾ। ਆਪਾਂ ਤਾਂ ਔਗਣਾਂ ਦੇ ਭਰੇ ਹੋਏ ਹੈ, ਕਰਮਾਂ ਦੇ ਲੱਦੇ ਹੋਏ ਹੈ, ਕਿਹੜਾ ਹੱਕ ਜਿਤਾ ਰਹੇ ਹਾਂ ਬੇਟਾ? ਦੇਖੋ ਇਨਸਾਨ ਹੱਦ ਦੀ ਗੱਲ ਕਰਦਾ ਹੈ, ਹਰੇਕ ਹੱਕ ਦੇ ਨਾਲ ਇੱਕ ਜ਼ਿੰਮੇਵਾਰੀ ਜੁੜੀ ਹੈ। ਹੁਣ ਇਨਸਾਨ ਹੱਕ ਦੀ ਗੱਲ ਕਰ ਲੂਗਾ, ਜ਼ਿੰਮੇਵਾਰੀ ਨੂੰ ਭੁੱਲ ਜਾਂਦਾ। ਸੋ ਇਸ ਕਰਕੇ ਬੇਟਾ ਆਪਾਂ ਤਾਂ ਉਹਦੇ ਅੱਗੇ ਕੁਛ ਵੀ ਨਹੀਂ, ਆਪਾਂ ਹੱਕ ਨਹੀਂ ਜਿਤਾਉਣਾ, ਆਪਾਂ ਤਾਂ ਉਹਦੇ ਭਾਣੇ ਵਿੱਚ ਰਹਿਣਾ, ਉਹਦੀ ਰਜ਼ਾ ਉਹਦੇ ਹੁਕਮ ਵਿੱਚ ਰਹਿਣਾ ਬੇਟਾ। ਬਾਬਾ ਜੀ ਮੇਰਾ ਸੈਕਿੰਡ ਕੁਐਸਚਨ ਇਹ ਹੈ ਕਿ ਅਸੀਂ ਦੋ ਸਿਸਟਰਸ ਹਾਂ ਅਤੇ ਲੋਕ ਕਾਫੀ ਪੁੱਛਦੇ ਵੀ ਹੈ ਪੇਰੈਂਟਸ ਨੂੰ ਕਿ ਤੁਸੀਂ ਮਤਲਬ ਕਿ ਕਿੰਨੇ ਭੈਣ ਭਰਾ ਹੋ, ਜਦੋਂ ਪੇਰੈਂਟਸ ਮਤਲਬ ਕਿ ਪੂਰੇ ਜੋਸ਼ ਵਿੱਚ ਕਹਿੰਦੇ ਕਿ ਹਾਂਜੀ ਸਾਡੀਆਂ ਦੋ ਬੇਟੀਆਂ, ਤਾਂ ਮਤਲਬ ਅੱਗੋਂ ਲੋਕ ਕਾਫੀ ਕਹਿੰਦੇ ਹੈ ਕਿ ਤੁਹਾਡਾ ਕੋਈ ਬ੍ਰਦਰ ਨਹੀਂ ਹੈਗਾ, ਅਤੇ ਇਸ ਕਰਕੇ ਮਤਲਬ ਪੇਰੈਂਟਸ ਨੂੰ ਕਾਫੀ ਮਤਲਬ ਅੱਗੋਂ ਪੇਰੈਂਟਸ ਕੁਛ ਕਹਿੰਦੇ ਨੇ ਨਾ ਸਮਝ ਹੈ ਦੁਨੀਆ, ਜਿੰਨਾ ਕੁੜੀਆਂ ਮਾਂ ਬਾਪ ਵਾਸਤੇ ਕਰਦੀਆਂ ਮੁੰਡੇ ਕਦੇ ਵੀ ਨਹੀਂ ਕਰਦੇ। ਮਾਂ ਬਾਪ ਦੀ ਸੰਭਾਲ ਆਖਿਰ ਕੁੜੀਆਂ ਹੀ ਕਰਦੀਆਂ ਜਾ ਕੇ। ਸੋ ਇਸ ਕਰਕੇ ਬੇਟਾ ਆਪਾਂ ਦੁਨੀਆ ਤੋਂ ਕੀ ਲੈਣਾ ਹੈਗਾ? ਤੁਸੀਂ ਭਾਵੇਂ ਦੁਨੀਆ ਚੰਗਾ ਕਵੇ ਮਾੜਾ ਕਵੇ, ਤੁਸੀਂ ਆਪਣੇ ਮਾਂ ਬਾਪ ਦੀ ਸੇਵਾ ਕਰੋ, ਤੁਸੀਂ ਮਾਂ ਬਾਪ ਦੀ ਦੇਖਭਾਲ ਕਰੋ। ਜਦੋਂ ਅੱਗੇ ਕੋਈ ਮੁਸੀਬਤ ਪਈ, ਦੁਨੀਆ ਨੇ ਥੋੜ੍ਹੀ ਅੱਗੇ ਆਪਣੇ ਨਾਲ ਖੜੇ ਹੋਣਾ ਹੈਗਾ। ਕਦੇ ਵੀ ਇਹਨਾਂ ਚੀਜ਼ਾਂ 'ਚ ਨਹੀਂ ਪੈਣਾ ਚਾਹੀਦਾ ਬੇਟਾ। ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੀਦਾ? ਕਾਹਨੂੰ ਕਹਿਣਾ ਆਪਾਂ? ਜੇ ਉਹਨਾਂ ਨੂੰ ਸਮਝ ਨਹੀਂ ਤਾਂ ਆਪਾਂ ਕਾਹਨੂੰ ਉਹਨਾਂ ਨਾਲ ਮੱਥਾ ਮਾਰਨਾ ਬੇਟਾ। ਬਾਬਾ ਜੀ ਤੁਸੀਂ ਬਹੁਤ ਵਧੀਆ ਸਕੂਲ ਦਿੱਤਾ ਹੈ, ਪੇਰੈਂਟਸ ਬਹੁਤ ਵਧੀਆ ਦਿੱਤੇ ਹੈ, ਬਾਬਾ ਜੀ ਇਸੇ ਤਰ੍ਹਾਂ ਬਖਸ਼ਿਸ਼ ਬਣਾਏ ਰੱਖਣਾ, ਨਾਮ ਦਾਨ ਦੀ ਬਖਸ਼ਿਸ਼ ਕਰੋ। ਹਾਂ ਸਿੰਘ ਬਾਬਾ ਜੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਬਾਬਾ ਜੀ, ਮੌਕਾ ਬਖਸ਼ਿਆ ਬਾਬਾ ਜੀ, ਜ਼ਿੰਦਗੀ 'ਚ ਇੰਨਾ ਕੁਛ ਦਿੱਤਾ, ਤੁਹਾਡਾ ਕਰਜ਼ਦਾਰ ਹਾਂ। ਨਹੀਂ ਬੇਟਾ ਮੈਂ ਕਾਹਦਾ ਦਿੱਤਾ ਹੈਗਾ, ਦੇਖੋ ਜੋ ਵੀ ਆਪਾਂ ਨੂੰ ਮਿਲਿਆ ਹੈ ਉਹ ਤਾਂ ਮਾਲਕ ਨੇ ਦਿੱਤਾ ਹੈ ਨਾ, ਤੁਹਾਡੀ ਰਹਿ ਨਾ ਬਾਬਾ ਜੀ ਮਿਲਿਆ। ਨਹੀਂ ਬੇਟਾ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਮਾਲਕ ਨੇ ਜੋ ਵੀ ਦਿੱਤਾ ਇਹ ਠੀਕ ਹੈ ਕਿ ਸਾਨੂੰ ਕਦਰ ਕਰਨੀ ਚਾਹੀਦੀ ਹੈ, ਮਗਰ ਕਦਰ ਆਪਾਂ ਸਿਰਫ ਲਫਜ਼ਾਂ ਦੇ ਨਾਲ ਨਹੀਂ, ਆਪਾਂ ਆਪਣੀ ਕਰਨੀ ਦੇ ਨਾਲ ਕਰਨੀ ਹੈ। ਦੂਜਿਆਂ ਦਾ ਸਾਥ ਦੇਈਏ, ਦੂਜਿਆਂ ਦਾ ਸਹਾਰਾ ਬਣੀਏ, ਜਿਵੇਂ ਆਪਾਂ ਨੂੰ ਗੁਰੂ ਘਰ ਨੇ ਸਮਝਾਇਆ ਕਿ ਵੰਡ ਕੇ ਛਕੀਏ। ਸੋ ਇਹੋ ਜਿਹਾ ਮਾਹੌਲ ਬਣਾਵਾਂਗੇ, ਇਹਦੇ ਵਿੱਚ ਸੱਚੀ ਕਦਰ ਹੈ, ਨਾ ਕਿ ਸਿਰਫ ਲਫਜ਼ਾਂ ਦੇ ਨਾਲ ਬੇਟਾ। ਬਾਬਾ ਜੀ ਮੇਰੀਆਂ ਦੋ ਬੇਟੀਆਂ ਨੇ, ਜਿਸ ਦਿਨ ਜਨਮ ਲਿਆ ਉਹਨਾਂ ਨੇ ਮੈਨੂੰ ਰਿਸ਼ਤੇਦਾਰਾਂ ਨੇ ਬੜਾ ਕਿਹਾ ਵੀ ਬੇਟਾ ਹੋਣਾ ਚਾਹੀਦਾ। ਗਲਤ ਗੱਲ ਹੈ, ਬਿਲਕੁਲ ਗਲਤ ਹੈ ਬੇਟਾ, ਪਤਾ ਨਹੀਂ ਕਿੱਥੇ ਸਾਡੀ ਸੋਚ ਚਲੇ ਜਾਂਦੀ ਹੈਗੀ ਹੈ। ਸਗੋਂ ਬੇਟੀਆਂ, ਮੈਂ ਹੁਣੇ ਵੀ ਬੇਟੀ ਨੂੰ ਕਹਿ ਕੇ ਚੁੱਕਿਆ ਬੇਟਾ, ਬੇਟੀਆਂ ਜ਼ਿਆਦਾ ਕਦਰ ਕਰਦੀਆਂ ਬੇਟਾ। ਬਾਬਾ ਜੀ ਪਰ ਜਿਹੜੀ ਆ ਸੇਵਾ ਚੱਲੀ, ਜਿਹਦੇ ਵਿੱਚ ਤੁਸੀਂ ਬੜੀ ਸੇਵਾ ਲਈ, ਇਹ ਦੋ ਵਜੇ ਉੱਠ ਕੇ ਜਾਂਦੀਆਂ ਹੁੰਦੀਆਂ, ਇਹ ਤੁਹਾਡੀ ਰਹਿ ਨਾ ਸੇਵਾ ਕਰਨ ਜਾਂਦੀਆਂ ਇਹ। ਨਹੀਂ ਮੈਂ ਤਾਂ ਸ਼ਾਬਾਸ਼ ਹੀ ਦਿੰਦਾ ਬੱਚਿਆਂ ਨੂੰ, ਮੈਂ
ਬਾਕੀ ਡਿਪਾਰਟਮੈਂਟਲ ਹੈੱਡ ਵੀ ਕਹਿੰਦੇ ਆ ਜੇ ਆ ਆਪਣੇ ਸਕੂਲ ਦੇ ਬੱਚੇ ਨਾ ਹੁੰਦੇ ਤਾਂ ਅਸੀਂ ਕਿੱਥੋਂ ਨਿਭਾ ਸਕਦੇ ਸੀ ਇਹਨਾਂ ਚੀਜ਼ਾਂ ਨੂੰ। ਬਾਬਾ ਜੀ ਉਹਨਾਂ ਸਕੂਲ ਵਾਲੇ ਟੀਚਰਾਂ ਦਾ, ਸਾਰਿਆਂ ਦੇ ਪ੍ਰਿੰਸੀਪਲ ਦਾ ਸ਼ੁਕਰੀਆ ਜਿਨ੍ਹਾਂ ਨੇ ਇਹਨਾਂ ਨੂੰ ਇੰਨਾ ਮਜ਼ਬੂਤ ਬਣਾਇਆ। ਅੱਜ ਸਾਨੂੰ ਕੋਈ ਟੈਨਸ਼ਨ ਨਹੀਂ ਵੀ ਕੱਲ੍ਹ ਨੂੰ ਕਿਤੇ ਵੀ ਜਾਣਗੀਆਂ ਇਹ ਅਤੇ ਡੋਲਣਗੀਆਂ ਨਹੀਂ ਸਰ, ਇਹ ਬਾਬਾ ਜੀ ਤੁਹਾਡੀ ਦਇਆ ਨਾਲ। ਨਹੀਂ ਮੈਨੂੰ ਤਾਂ ਆਪਣੀਆਂ ਬੇਟੀਆਂ ਦੇ ਉੱਤੇ ਬਹੁਤ ਵਿਸ਼ਵਾਸ ਹੈ, ਠੀਕ ਕਰ ਦੇਣਗੀਆਂ ਸਾਰਿਆਂ ਨੂੰ। ਹਾਂ, ਜਿਨ੍ਹਾਂ ਦੀ ਸੋਚ ਵੀ ਇਹੋ ਜਿਹੀ ਮਾੜੀ ਹੈਗੀ ਉਹਨੂੰ ਵੀ ਠੀਕ ਕਰ ਦੇਣਗੀਆਂ। ਇੱਕ ਬਾਬਾ ਜੀ ਹੋਰ ਬੇਨਤੀ ਹੈ ਜੀ, ਬਾਬਾ ਜੀ ਇੱਕ ਇੰਚਾਰਜ ਦੇ ਅੰਡਰ 20 ਕੰਮ ਬੰਦੇ ਸੇਵਾ ਕੰਮ ਕਰਦੇ ਨੇ, ਕਿ ਉਹ ਇੰਚਾਰਜ ਨੂੰ ਇਹ ਪਿਤਾ ਸਮਾਨ ਸਮਝਦੇ, ਉਹਨੂੰ ਇੱਕ ਨਜ਼ਰ ਨਾਲ ਦੇਖਣਾ ਚਾਹੀਦਾ ਸਾਰਿਆਂ ਨੂੰ। ਬੇਟਾ ਸਾਨੂੰ ਦੇਖੋ, ਜਿਹਨੂੰ ਵੀ ਜ਼ਿੰਮੇਵਾਰੀ ਦਿੱਤੀ ਗਈ ਹੈ ਨਾ, ਜਵਾਬ ਤਾਂ ਉਹਨੂੰ ਦੇਣਾ ਪਊਗਾ ਬੇਟਾ। ਹੁਣ ਜ਼ਿੰਮੇਵਾਰੀ ਸਾਰਿਆਂ ਨੂੰ ਤਾਂ ਦੇ ਨਹੀਂ ਸਕਦੇ, ਸੋ ਇਸ ਕਰਕੇ ਸਾਨੂੰ ਉਹਦੇ ਕਹਿਣੇ ਵਿੱਚ ਰਹਿਣਾ ਚਾਹੀਦਾ, ਉਹਦੀ ਸੁਣਨੀ ਚਾਹੀਦੀ ਹੈ ਬੇਟਾ। ਬਾਬਾ ਜੀ ਨਹੀਂ, ਅੱਜ ਉਹਦੀ ਜ਼ਿੰਮੇਵਾਰੀ ਹੈ, ਕੱਲ੍ਹ ਨੂੰ ਸ਼ਾਇਦ ਆਪਾਂ ਨੂੰ ਮਿਲ ਜੇ ਬੇਟਾ। ਹੁਣ ਜੇ ਆਪਾਂ ਨੂੰ ਕੋਈ ਜ਼ਿੰਮੇਵਾਰੀ, ਦੇਖੋ ਹੁਣ ਸਾਰੇ ਕਹਿੰਦੇ ਆ ਜੀ ਇੱਥੇ ਬੜਾ ਸੋਹਣਾ ਕੰਮ ਚੱਲਦਾ ਹੈਗਾ, ਸੋਹਣਾ ਕੰਮ ਕਿਵੇਂ ਚੱਲਦਾ ਕਿ ਸਾਰੇ ਆਪਾਂ ਇਕੱਠੇ ਚੱਲਦੇ ਹਾਂ, ਸਾਰੇ ਕਹਿਣਾ ਮੰਨਦੇ ਆ, ਨਹੀਂ ਤਾਂ ਘਰ ਦੇ ਚਾਰ ਜੀ ਨਾਲ ਨਹੀਂ ਚੱਲਦੇ। ਸੋ ਇਹ ਵੀ ਬਖਸ਼ਿਸ਼ ਹੈ ਬੇਟਾ ਮਾਲਕ ਦੀ ਕਿ ਸਾਰੇ ਇਕੱਠੇ ਚੱਲਦੇ। ਸੋ ਸੇਵਾ ਦਾ ਮਤਲਬ ਇਹ ਨਹੀਂ ਹੁੰਦਾ ਕਿ ਅਸੀਂ ਆਪਣੀ ਮਨਮਰਜ਼ੀ ਕਰੀਏ, ਸੇਵਾ ਦਾ ਮਤਲਬ ਇਹ ਹੁੰਦਾ ਹੈ ਕਿ ਅਸੀਂ ਦੇਖੋ ਸੇਵਾ ਕਾਹਦੇ ਵਾਸਤੇ ਕਰਦੇ ਹਾਂ, ਕਿ ਮਨ ਵਿੱਚ ਨਿਮਰਤਾ ਆਵੇ, ਮਨ ਝੁਕਣਾ ਸਿੱਖੇ। ਅਤੇ ਜੇ ਹਰ ਵਕਤ ਕਿਸੇ ਨੇ ਆਪਣੀ ਮਰਜ਼ੀ ਕਰਨੀ ਹੈ ਤਾਂ ਫਿਰ ਮਨ ਕਿੱਥੋਂ ਝੁਕੂਗਾ ਬੇਟਾ, ਫਿਰ ਤਾਂ ਸਾਡਾ ਅਹੰਕਾਰ ਵਧੂਗਾ ਨਾ। ਬਾਬਾ ਜੀ ਉਸ ਟਾਈਮ ਮਨ 'ਚ ਇੱਕ ਗੱਲ ਆਉਂਦੀ ਹੈ, ਇਹ ਲਵਾਰ ਤੁਹਾਡੇ ਖਾਤੇ 'ਚ ਹੈ, ਆਪਾਂ ਆਪਣੇ ਤਰੀਕੇ ਦੇ ਨਾਲ ਸਾਰਿਆਂ ਨੇ ਸੇਵਾ ਕਰਨੀ ਹੈ, ਔਰ ਬਾਕੀ ਮਾਲਕ ਦੀ ਬਖਸ਼ਿਸ਼ ਹੈ। ਦੇਣ ਵਾਲਾ ਬੇਟਾ ਮਾਲਕ ਹੈ, ਇਨਸਾਨ ਨੇ ਕਿਸੇ ਨੇ ਕੁਛ ਨਹੀਂ ਦੇਣਾ, ਅਸੀਂ ਉਹਦੇ ਘਰ 'ਚ ਝੂਠੇ ਨਹੀਂ ਪੈਣ। ਸਵਾਮੀ ਬਾਬਾ ਜੀ, ਬਾਬਾ ਜੀ ਜਿੱਦਾਂ ਮੈਂ ਲਾਇਬ੍ਰੇਰੀ 'ਚ ਕਿਤਾਬਾਂ ਪੜ੍ਹਦਾ, ਸ਼ੌਂਕ ਆ ਪੜ੍ਹਨ, ਔਰ ਬਾਬਾ ਜੀ ਸੰਤਾਂ ਮਹਾਤਮਾ ਨੇ, ਕਬੀਰ ਸਾਹਿਬ, ਰਵਿਦਾਸ ਜੀ, ਹੋਰ ਜੀ, ਉਹਨਾਂ ਨੇ ਬੜੀ ਗਰੀਬੀ ਕੱਟੀ, ਉਹਨਾਂ ਨੂੰ ਬੜੀਆਂ ਝੁੱਗੀਆਂ ਝੋਪੜੀਆਂ ਵਾਂਗੂ ਹੀ ਰਹਿਣਾ ਪਿਆ, ਪਰ ਬਾਬਾ ਜੀ ਉਹਨਾਂ ਨੇ ਮਾਲ ਪਰਮਾਰਥ 'ਚ ਬਹੁਤ ਤਰੱਕੀ ਕੀਤੀ, ਅਤੇ ਸਾਡੇ ਕੋਲ ਬਾਬਾ ਜੀ ਸਭ ਕੁਛ ਆ, ਫਿਰ ਵੀ ਭਜਨ ਸਿਮਰਨ ਨਹੀਂ ਹੋ ਰਹੀ। ਬੇਟਾ ਮਨ ਨਾ ਬੜਾ ਤਾਕਤਵਰ ਹੈ, ਜਿੰਨਾ ਚਿਰ ਮਨ ਨੂੰ ਕਿਸੇ ਚੀਜ਼ ਦੀ ਕਮੀ ਨਾ ਮਹਿਸੂਸ ਹੋਵੇ, ਇਹ ਮਨ ਕਾਬੂ ਵਿੱਚ ਵੀ ਨਹੀਂ ਆਉਂਦਾ। ਪਰ ਤੁਸੀਂ ਦੇਖੋਗੇ ਹੁਣ ਬਾਣੀਆਂ ਲਿਖਣ ਵਾਲੇ ਹੈਗੇ ਆ ਜਾਂ ਹੋਰ ਕੁਛ ਹੈ, ਇਹ ਸੱਚੀ ਬਾਣੀ ਉਦੋਂ ਹੀ ਮਨ 'ਚੋਂ ਨਿਕਲਦੀ ਹੈ ਜਦੋਂ ਕੋਈ ਕਿਸੇ ਚੀਜ਼ ਦੀ ਉਦਾਸੀ ਹੋਵੇ, ਵਿਛੋੜਾ ਹੋਵੇ, ਕੋਈ ਦੁੱਖ ਤਕਲੀਫ ਹੋਵੇ। ਜਿਹੜਾ ਆਦਮੀ ਸੁਖੀ ਹੈ ਨਾ, ਅੱਜ ਤੱਕਰ ਤਾਂ ਮੈਂ ਦੇਖਿਆ ਨਹੀਂ ਕਿ ਕੋਈ ਵੀ ਸੁਖੀ ਆਦਮੀ ਉਹਨੇ ਇਹੋ ਜਿਹੀਆਂ ਗੱਲਾਂ ਕੀਤੀਆਂ ਹੋਣ। ਵੱਡੇ ਵੱਡੇ ਫਿਲੋਸਫਰ ਹੋਏ ਹੈ, ਉਹ ਸੋਕਰਟੀ ਸੀ ਜਿਹਨੂੰ ਆਪਾਂ ਸੁਕਰਾਤ ਕਹਿੰਦੇ ਹਾਂ, ਉਹਨੂੰ ਕਿਸੇ ਨੇ ਪੁੱਛਿਆ ਕਿ ਇੰਨਾ ਤੁਸੀਂ ਪਹੁੰਚੇ ਹੋਏ ਹੋ, ਤੁਹਾਡੀ ਸੋਚ ਇੰਨੀ ਚੰਗੀ ਹੈਗੀ ਹੈ, ਤਾਂ ਤੁਸੀਂ ਕਿੱਥੋਂ ਸਿੱਖਿਆ ਹੈ ਸਾਰਾ ਕੁਛ? ਕਹਿੰਦਾ ਆਪਣੀ ਬੀਵੀ ਤੋਂ। ਤਾਂ ਉਹਨੇ ਕਿਹਾ ਅੱਛਾ, ਤੁਹਾਡੀ ਬੀਵੀ ਵੀ ਇਸੇ ਤਰ੍ਹਾਂ ਡਿਸਕਸ਼ਨ ਕਰਦੀ ਹੈ, ਸਾਰਾ ਕੁਛ ਕਰਦੀ ਹੈ? ਕਹਿੰਦੇ ਨਹੀਂ, ਉਹ ਘੱਟ ਹੀ ਗੱਲ ਕਰਦੀ ਹੈ, ਮਗਰ ਮੈਨੂੰ ਘਰੋਂ ਬਾਹਰ ਕੱਢ ਦਿੰਦੀ ਹੈ, ਫਿਰ ਮੈਂ ਇਕਾਂਤ 'ਚ ਜਾ ਕੇ ਸਮੁੰਦਰ ਦੇ ਕਿਨਾਰੇ ਫਿਰ ਮੈਂ ਸੋਚਾਂ 'ਚ ਇਹ ਸਾਰੀਆਂ ਕੀ ਚੀਜ਼ਾਂ ਸੋਚਦਾ। ਬਾਬਾ ਜੀ, ਮੇਰੀ ਗੁੜੀਆ ਸਿਮਰਨ ਕੌਰ ਔਰ ਮਿਸ ਨੀਲਮ, ਉਹ ਲੋਕਡਾਊਨ ਦੇ ਵਿੱਚ ਕਰਤਾਰਪੁਰ ਹੀ ਰਹਿ ਗਏ, ਉਹਨਾਂ ਨੇ ਹੁਣ ਅਸੀਂ ਥੈਂਕ ਯੂ ਬਾਬਾ ਜੀ, ਸ਼ੁਕਰੀਆ ਤੁਹਾਡਾ ਸੇਵਾ ਦਾ ਮੌਕਾ ਦਿੱਤਾ, ਇਸ ਤਰ੍ਹਾਂ ਹੀ ਸੇਵਾ ਕਰਵਾਉਂਦੇ ਰਹਿਣਾ, ਸੱਚੇ ਪਾਤਸ਼ਾਹ ਇੰਨੀ ਦਇਆ ਕਰਨਾ ਕਿ ਮੈਂ ਸੇਵਾ ਕਰਦੇ ਆਖਲੀ ਦਮ ਤੱਕ ਸੇਵਾ ਹੀ ਕਰਦੀ ਰਹਾਂ ਸੱਚੇ ਪਾਤਸ਼ਾਹ। ਬਾਬਾ ਜੀ, ਮੇਰੇ ਪਤੀ ਕਹਿੰਦੇ ਨੇ ਕਿ ਬਾਬਾ ਜੀ ਮੇਰੇ ਨਾਲ ਨਾਰਾਜ਼ ਨੇ, ਉਹ ਆਏ ਨਹੀਂ ਸਾਡੇ ਕੋਲ, ਔਰ ਆਏ ਨਹੀਂ ਤੇ ਬੇਟਾ ਮੈਂ ਤਾਂ ਰੋਜ਼ ਹੀ ਆਉਂਦਾ, ਤੁਸੀਂ ਨਹੀਂ ਉੱਠਦੇ ਸਵੇਰੇ, ਬਾਬਾ ਤਾਂ ਰੋਜ਼ ਉੱਥੇ ਬੈਠਾ ਹੁੰਦਾ। ਉਹ ਕਹਿੰਦੇ ਜਿਨ੍ਹਾਂ ਦਾ ਵੀ ਮੈਂ ਭਲਾ ਕਰਦਾ ਮੇਰਾ ਬੁਰਾ ਕਾਤੋ ਹੁੰਦਾ। ਸੰਗਤ ਸਾਹਿਬ ਤੁਹਾਡਾ ਬੋਝ ਹਲਕਾ ਕਰ ਰਹੇ, ਕਰਮ ਖਤਮ ਕਰਵਾ ਰਹੇ ਤੁਹਾਡੇ। ਬਾਬਾ ਜੀ ਜਦੋਂ ਮੈਂ ਭਜਨ ਤੋਂ ਤਾਂ ਪੂਰਾ ਟਾਈਮ ਬਾਬਾ ਜੀ ਭਜਨ ਤੇ ਦੇ ਦਿੰਦੇ ਆ, ਮੈਨੂੰ ਕਹਿੰਦੇ ਉੱਠ ਕੇ ਬੈਠ ਜਾ ਤੂੰ ਵੀ ਭਜਨ ਕਰ ਲੈ। ਬਾਬਾ ਜੀ ਮੈਂ ਉਹਨਾਂ ਦੇ ਕਹਿਣੇ ਥੋੜੀ ਦੇਰ ਤਾਂ ਉੱਠ ਕੇ ਬੈਠ ਜਾਂਦੀ ਹਾਂ, ਅੱਧਾ ਘੰਟਾ ਕੋਈ, ਜਦੋਂ ਮੈਂ ਦੇਖਦੀ ਹਾਂ ਹੁਣ ਉਹ ਚੰਗੀ ਤਰ੍ਹਾਂ ਬੈਠ ਕੇ ਮੈਂ ਫਟੋਫਟ ਸੋ ਜਾਂਦੀ ਹਾਂ। ਬਾਬਾ ਜੀ ਇਹ ਠੀਕ ਹੈ ਕਿ ਗਲਤ ਹੈ? ਬਾਬਾ ਜੀ ਮੈਂ ਥੱਕ ਜਾਂਦੀ, ਉਹ ਫਿਰ ਬੈਠੇ ਰਹਿੰਦੇ ਆ, ਜਦੋਂ ਮੈਂ ਦੇਖਦੀ ਹਾਂ ਵੀ ਉਹਨਾਂ ਤੋਂ ਬੜੀ ਟਾਈਮ ਹੋ ਗਈ। ਬਾਬਾ ਜੀ ਜਿਹੜਾ ਕਰੂਗਾ ਉਹੀ ਪਾਊਗਾ, ਜੋ ਆਪਾਂ ਕਰਾਂਗੇ ਉਹ ਸਾਨੂੰ ਮਿਲੂਗਾ,
ਠੀਕ ਹੈ ਨਾ, ਤਾਂ ਅਗਲਾ ਜਨਮ ਫਿਰ ਜੇ ਆਪਾਂ ਸੌ ਜਾਂਦੇ ਹਾਂ ਤਾਂ ਅਗਲਾ ਜਨਮ ਫਿਰ ਮੰਜਾ ਮੁੰਜਾ ਜਾਂ ਬਾਬਾ ਜੀ ਮੈਂ ਕਈ ਵਾਰੀ ਥੱਕ ਜਾਂਦੀ ਹਾਂ ਫਿਰ ਮੈਂ ਫਟਾਫਟ ਸੌ ਜਾਂਦੀ ਹਾਂ, ਉਹ ਤਾਂ ਬੈਠੇ ਰਹਿੰਦੇ ਆ ਬਾਬਾ ਜੀ। ਨਹੀਂ ਉਹ ਨਹੀਂ ਥੱਕਦੇ, ਪਤਾ ਨਹੀਂ ਬਾਬਾ ਜੀ। ਨਹੀਂ ਬੇਟਾ ਕਰੋ, ਠੀਕ ਹੈ ਥੈਂਕ ਬਾਬਾ ਜੀ। ਦੋ ਬੱਚੇ ਮੇਰੇ ਆ ਬਾਬਾ ਜੀ, ਉਹ ਤੁਹਾਡੇ ਬੱਚੇ ਆ ਬਾਬਾ ਜੀ, ਉਹਨਾਂ 'ਤੇ ਦਇਆ ਮਿਹਰ ਕਰਨਾ ਬਾਬਾ ਜੀ। ਅਸੀਂ ਤਾਂ ਸੇਵਾ 'ਤੇ ਆ ਬਾਬਾ ਜੀ, ਤੁਸੀਂ ਉਹਨਾਂ ਦੀ ਦੇਖਭਾਲ ਕਰਨੀ ਹੈ ਸੱਚੇ ਪਾਤਸ਼ਾਹ। ਥੈਂਕ ਯੂ ਰਾਸ ਰਾਸਮੀ ਬਾਬਾ ਜੀ, ਮੈਨੂੰ ਬਹੁਤ ਡਰ ਲੱਗ ਰਿਹਾ ਇੱਥੇ ਆ ਕੇ। ਬੇਟਾ ਮੇਰੇ ਤੋਂ ਕਿਉਂ ਡਰਦੇ ਹੋ? ਬਾਬਾ ਜੀ ਮੇਰੇ ਮੰਮਾ ਪਾਪਾ ਨੇ ਬਹੁਤ ਦੁੱਖ ਦੇਖੇ ਨੇ, ਇੰਨੀ ਦਇਆ ਬਣਾਈ ਰੱਖਿਓ ਕਿ ਅੱਗੇ ਉਹ ਨਾ ਦੇਖਣ। ਤੁਸੀਂ ਆਏ ਹੋ, ਤੁਸੀਂ ਆਪਣੇ ਆਪ ਸਾਰਾ ਕੁਝ ਠੀਕ ਕਰੋਗੇ ਉਹਨਾਂ ਵਾਸਤੇ। ਨਹੀਂ ਬਾਬਾ ਜੀ ਮੈਂ ਨਹੀਂ ਰੋਣਾ ਚਾਹੁੰਦੀ, ਪਰ ਰੋਈ ਜਾ ਰਿਹਾ ਵਾ। ਕੋਈ ਨਾ ਕੋਈ ਨਾ, ਇਹਦੇ ਨਾਲ ਬੇਟਾ ਅੱਖਾਂ ਵੀ ਸਾਫ਼ ਹੁੰਦੀਆਂ, ਅੱਖਾਂ ਹੋਰ ਸੋਹਣੀਆਂ ਵੀ ਹੁੰਦੀਆਂ, ਠੀਕ ਹੈ ਨਾ। ਹਾਂ ਤੁਸੀਂ ਆਪਣੇ ਘਰ ਦਾ ਇਹੋ ਜਿਹਾ ਮਾਹੌਲ ਬਣਾਓ, ਵੱਡੇ ਹੋ ਕੇ ਮਾਂ ਬਾਪ ਦੀ ਸੇਵਾ ਕਰੋ, ਤਾਂ ਆਪਣੇ ਆਪ ਉਹਨਾਂ ਦੇ ਦੁੱਖ ਖਤਮ ਹੋ ਜਾਣਗੇ ਬੇਟਾ। ਬਾਬਾ ਜੀ ਮੇਰਾ ਬ੍ਰਦਰ ਆਰਮੀ ਵਿੱਚ ਜਾਣਾ ਚਾਹੁੰਦਾ ਆ, ਤੁਸੀਂ ਉਹ 'ਤੇ ਮਿਹਰ ਕਰਿਓ ਕਿ ਉਹ ਆਰਮੀ ਵਿੱਚ ਚੱਲ ਜਾਏ। ਤੂੰ ਫਰਮਾਇਸ਼ ਕਰੇਂਗੀ ਤਾਂ ਫਿਰ ਕਰ, ਪੱਕਾ ਜਾਣ ਦਊਂਗੇ। ਤੂੰ ਕਹਿ ਦੀ ਉਹਨੂੰ ਕਿ ਮੇਰੇ ਕਹਿਣ ਦੇ ਨਾਲ ਹੋਊਗਾ। ਨਹੀਂ ਉਹ ਚੱਲ, ਇਸ ਕਰਕੇ ਐਨ ਪੂਰਾ ਫਾਇਦਾ ਉਠਾ ਦਾ, ਸੇਵਾ ਕਰਵਾਇਆ ਕਰੋ ਉਸ ਤੋਂ। ਬਾਬਾ ਜੀ ਮੈਂ ਕਰਵਾਉਂਦੀ, ਮੈਂ ਕੋਈ ਕੰਮ ਨਹੀਂ ਕਰਦੀ ਘਰ ਦਾ। ਸ਼ਾਬਾਸ਼, ਹਾਂ ਇਹੀ ਮੈਂ ਚਾਹੁੰਦਾ ਅੱਜ ਕੱਲ ਬੇਟੀਆਂ ਕਰਨ। ਬਾਬਾ ਜੀ ਮੈਂ ਆਪਣੇ ਮੰਮਾ ਨੂੰ ਨਾ ਬਹੁਤ ਤੰਗ ਕਰਦੀ ਆ, ਤੇ ਮੇਰੇ ਪਾਪਾ ਵੀ ਥੋੜਾ ਥੋੜਾ ਕਰ ਹੀ ਦਿੰਦੇ ਆ ਵਿੱਚ ਤੰਗ, ਤੇ ਉਹਦੇ ਕਰਮ ਤਾਂ ਨਹੀਂ ਬਣਦੇ। ਇਹ ਲਾਡ ਹੈ ਬੇਟਾ, ਇਹਦੇ ਕੋਈ ਕਰਮ ਨਹੀਂ। ਫਿਰ ਸਹੀ ਆ, ਮਾਂ ਬਾਪ ਨਾਲ ਸਭ ਜਾਇਜ਼ ਹੈ। ਆਪਾਂ ਮਾਂ ਬਾਪ ਨਾਲ ਨਹੀਂ ਗਿਲੇ ਸ਼ਿਕਵੇ ਕਰਾਂਗੇ ਬੇਟਾ, ਹੋਰ ਕਿਹਦੇ ਨਾਲ ਕਰਾਂਗੇ, ਉੱਥੇ ਸਭ ਜਾਇਜ਼ ਹੈ। ਥੈਂਕ ਯੂ ਬਾਬਾ ਜੀ। ਰਾਸਿੰਗ ਬਾਬਾ ਜੀ ਤੁਹਾਡਾ ਬਹੁਤ ਬਹੁਤ ਸ਼ੁਕਰ ਹੈ, ਤੁਸੀਂ ਮੈਨੂੰ, ਮੈਂ ਡਿਜ਼ਰਵ ਨਹੀਂ ਸੀ ਕਰਦੀ ਕੁਛ ਵੀ, ਤੁਸੀਂ ਬਹੁਤ ਕੁਛ ਦਿੱਤਾ। ਬਸ ਬਾਬਾ ਜੀ ਮੈਂ ਮਿਹਨਤ ਕਰਦੀ ਹਾਂ ਆਪਣੇ ਵੱਲੋਂ, ਬਟ ਕੰਪੀਟੀਸ਼ਨ ਬਹੁਤ ਟਫ ਆ, ਤਾਂ ਪਲੀਜ਼ ਦਿਆ ਕਰਿਓ ਕਿ ਮੈਂ ਕਰ ਸਕਾਂ। ਅਤੇ ਬਾਬਾ ਜੀ ਮੇਰੇ ਪਾਪਾ ਨੇ ਮੇਰੀ ਬਹੁਤ ਕੁਰਬਾਨੀਆਂ ਕੀਤੀਆਂ ਨੇ ਲਾਈਫ 'ਚ, ਉਹਨਾਂ ਨੂੰ ਹਮੇਸ਼ਾ ਖੁਸ਼ ਰੱਖਿਓ ਆਪਣੇ ਨਾਲ, ਰਹਿਣ ਦਾ ਮੌਕਾ ਦਿਓ। ਬੇਟਾ ਮਾਂ ਬਾਪ ਵਾਸਤੇ ਨਾ ਸਭ ਤੋਂ ਵੱਡੀ ਖੁਸ਼ੀ ਬੱਚਿਆਂ ਦੀ ਖੁਸ਼ੀ ਹੁੰਦੀ ਹੈ। ਮਾਂ ਬਾਪ ਹੋਰ ਸਭ ਚੀਜ਼ਾਂ ਦਾ ਸਾਹਮਣਾ ਕਰ ਸਕਦੇ ਆ, ਜਦੋਂ ਬੱਚਿਆਂ ਦੀ ਗੱਲ ਅੱਗੇ ਆਉਂਦੀ ਹੈ ਨਾ ਤਾਂ ਕਮਜ਼ੋਰ ਪੈ ਜਾਂਦੇ ਆ। ਤਾਂ ਜੇ ਤੁਸੀਂ ਨਹੀਂ ਘਬਰਾਓਗੇ, ਤੁਸੀਂ ਪੈਰਾਂ ਦੇ ਉੱਤੇ ਖੜ੍ਹੇ ਹੋ ਕੇ ਖੁਸ਼ ਰਹੋਗੇ, ਇਹੀ ਸਭ ਤੋਂ ਵੱਡੀ ਖੁਸ਼ੀ ਆ। ਬਾਬਾ ਜੀ ਸਾਰੇ ਪਰਿਵਾਰ 'ਤੇ ਦਇਆ ਮਿਹਰ ਕਰਿਓ, ਅਤੇ ਬਾਬਾ ਜੀ ਖੁਸ਼ ਰਿਹਾ ਕਰੋ, ਤੁਹਾਡੀ ਖੁਸ਼ੀ, ਤੁਸੀਂ ਖੁਸ਼ ਹੋ ਨਾ ਸਾਰਾ ਡੇਰਾ ਖੁਸ਼ ਆ, ਸਾਰੀ ਦੁਨੀਆ ਖੁਸ਼। ਉਹ ਦੇਖੋ ਹੈ ਨਹੀਂ ਉਲਟੀ ਗੰਗਾ, ਤੁਸੀਂ ਮੈਨੂੰ ਕਹਿ ਰਹੇ ਹੋ ਖੁਸ਼ ਰਿਹਾ ਕਰੋ। ਹੈਂ ਬੇਟਾ ਮੇਰੀ ਖੁਸ਼ੀ ਤੁਹਾਡੀ ਖੁਸ਼ੀ 'ਚ ਹੈ, ਜੇ ਤੁਸੀਂ ਖੁਸ਼ ਹੋ ਤਾਂ ਮੈਂ ਖੁਸ਼ ਹਾਂ, ਜੇ ਤੁਹਾਡੇ ਮੂੰਹ ਲੰਬੇ ਹੋਣਗੇ ਤਾਂ ਫਿਰ ਮੈਨੂੰ ਵੀ ਲੰਬਾ ਕਰਨਾ ਪੈਂਦਾ ਹੈਗਾ। ਬਾਬਾ ਜੀ ਮੈਨੂੰ ਹਮੇਸ਼ਾ ਲੱਗਦਾ ਹਰ ਜਗ੍ਹਾ 'ਤੇ ਜਿੱਥੇ ਜਾਂਦੀ ਹਾਂ ਕੁਛ ਵੀ ਕਰਦੀ ਹਾਂ ਕਿ ਬਾਬਾ ਜੀ ਹਮੇਸ਼ਾ ਨਾਲ ਨੇ, ਹਮੇਸ਼ਾ ਦੇਖ ਰਹੇ, ਹਮੇਸ਼ਾ ਮੈਂ ਤੁਹਾਡੇ ਨਾਲ ਗੱਲ ਵੀ ਕਰਦੀ ਹਾਂ, ਬਟ ਬਾਬਾ ਜੀ ਮੈਨੂੰ ਹਮੇਸ਼ਾ ਗਾਈਡ ਕਰਿਓ ਕਿ ਮੈਂ ਸਹੀ, ਮੈਨੂੰ ਪਤਾ ਸਹੀ ਕੀ ਆ ਗਲਤ ਕੀ ਹੈ, ਅਤੇ ਮੈਂ ਹਮੇਸ਼ਾ ਸਹੀ 'ਤੇ ਚੱਲਣਾ ਚਾਹੁੰਦੀ ਹਾਂ, ਤੁਸੀਂ ਬਸ ਆਪਣੀ ਦਇਆ ਕਰੋ। ਬੇਟਾ ਇਨਸਾਨ ਜ਼ਿੰਦਗੀ ਅਨੁਭਵ ਤੋਂ ਸਿੱਖਦਾ ਹੈ, ਐਕਸਪੀਰੀਅੰਸ ਤੋਂ ਸਿੱਖਦਾ। ਆਪਣੇ ਮਨ ਵਿੱਚ ਤੁਸੀਂ ਦ੍ਰਿੜ ਕਰ ਲਓ ਕਿ ਆਪਾਂ ਕੋਈ ਇਹੋ ਜਿਹਾ ਕੰਮ ਨਹੀਂ ਕਰਨਾ ਜਿਹਦੇ ਨਾਲ ਆਪਾਂ ਗਲਤ ਕਦਮ ਚੁੱਕੀਏ ਜਾਂ ਮਾਂ ਬਾਪ ਨੂੰ ਦੁਖੀ ਕਰੀਏ, ਆਪਣੇ ਆਪ ਸਭ ਕੁਛ ਠੀਕ ਹੋ ਜਾਊਗਾ। ਬਸ ਬਾਬਾ ਜੀ ਨਾਮਦਾਨ ਦੀ ਬਖਸ਼ਿਸ਼ ਕਰਨਾ ਅਤੇ ਆਪਣੇ ਨਾਲ ਸੱਚਖੰਡ ਲੈ ਕੇ ਜਾਣਾ। ਬਾਬੀ ਫਸਟ ਆਫ ਆਲ ਥੈਂਕ ਯੂ ਐਵਰੀਥਿੰਗ, ਬਾਬੀ ਬਹੁਤ ਦਿਆ ਬਾਬਾ ਜੀ। ਬਾਬਾ ਜੀ ਮੇਰਾ ਫਸਟ ਕੁਸ਼ਚਨ ਆ ਤੁਹਾਡੇ ਤੋਂ ਵੀ ਐਂਡ ਹਜ਼ੂਰ ਤੋਂ ਵੀ ਸੁਣਿਆ ਵੀ ਆਪਾਂ ਦੁਨੀਆਂ 'ਚ ਰਹਿਣਾ ਸੂਰਮੇ ਬਣ ਕੇ ਰਹਿਣਾ, ਕੈਨ ਯੂ ਪਲੀਜ਼ ਬਾਬਾ ਜੀ ਇੰਟਰਪ੍ਰੇਟ ਦਿਸ ਫੋਰ ਮੀ, ਬਿਕੋਜ਼ ਐਵਰੀਵਨ ਹੈਜ਼ ਦੇਅਰ ਓਨ ਟੇਕ ਔਨ ਦਿਸ। ਬੇਟਾ ਹਿੰਮਤ ਨਹੀਂ ਛੱਡਣੀ, ਇਨਸਾਨ ਹਿੰਮਤ ਛੱਡ ਦਿੰਦਾ ਤਾਂ ਬੋਝ ਉਹਦੇ ਉੱਤੇ ਪੈਂਦਾ। ਦੇਖੋ ਸੁੱਖ ਵੀ ਆਊਗਾ ਦੁੱਖ ਵੀ ਆਊਗਾ, ਜੇ ਰਾਜ ਕਰੇ ਤਾਂ ਤੇਰੀ ਉਪਮਾ, ਜੇ ਭੀਖ ਮੰਗਾਏ ਤਾਂ ਕਿਆ ਘੱਟ ਜਾਏ, ਠੀਕ ਹੈ ਨਾ। ਜਦੋਂ ਆਪਣਾ ਹੈ ਹੀ ਕੁਛ ਨਹੀਂ, ਸਾਰਾ ਕੁਛ ਉਹਨੇ ਦਿੱਤਾ, ਉਹਦਾ ਸਮਝ ਕੇ ਆਪਾਂ ਵਰਤਣਾ ਹੈਗਾ ਤਾਂ ਕਿਉਂ ਘਬਰਾਉਂਦੇ ਹਾਂ? ਆਪਾਂ ਦੁਨੀਆਂ ਦਾ ਸਾਹਮਣਾ ਕਰਾਂਗੇ ਬੇਟਾ ਆਪਣੇ ਆਪ, ਜੋ ਉਹਨੇ ਦੇਣਾ ਦੇਊਗਾ, ਕਾਹਨੂੰ ਘਬਰਾਉਣਾ ਆਪਾਂ। ਬਾਬਾ ਜੀ ਸੈਕਿੰਡ ਕੁਸ਼ਚਨ ਹੈਗਾ ਵੀ ਰਿਗਾਰਡਿੰਗ ਮੈਡੀਟੇਸ਼ਨ, ਬਾਬੀ ਹਾਊ ਟੂ ਡੀਲ ਵਿਦ ਨੈਗੇਟਿਵ ਥੋਟਸ, ਮੈਜੋਰਿਟੀ ਆਫ ਟਾਈਮ ਬ੍ਰੇਕ ਲੈਣੀ ਪੈਂਦੀ ਹੈ ਬਾਬਾ ਜੀ। ਬੇਟਾ ਦੇਖੋ ਮਨ ਨਾ ਆਪਣਾ ਬੜੀ ਛੇਤੀ ਪ੍ਰਭਾਵਿਤ ਹੋ ਜਾਂਦਾ, ਹੁਣ ਜਿਹੋ ਜਿਹੇ ਪ੍ਰਭਾਵ ਪਾਏ ਹੋਏ ਆ ਮਨ ਨੇ ਉਸੇ ਤਰ੍ਹਾਂ ਚੱਲਣਾ ਹੈਗਾ। ਹੁਣ ਆਪਾਂ ਨਵੇਂ ਪ੍ਰਭਾਵ ਜਿੰਨਾ ਚਿਰ ਨਹੀਂ ਪਾਵਾਂਗੇ ਮਨ ਆਪਣੀ ਆਦਤ ਤੋਂ ਮਜ਼ਬੂਰ ਹੈਗਾ। ਸੋ ਇਸ ਕਰਕੇ ਜੇ ਆਪਾਂ ਚੰਗਾ ਕਰਾਂਗੇ ਚੰਗੇ ਪ੍ਰਭਾਵ ਪੈਣਗੇ, ਆਪਣੇ ਆਪ ਅੱਗੇ ਚੰਗਾ ਹੋਊਗਾ। ਮਾੜਾ ਸੋਚਾਂਗੇ, ਅਸੀਂ ਕਈ ਵਾਰੀ ਕੰਮ ਕਰਦੇ ਕਰਦੇ ਕਹਿ ਦਿੰਦੇ ਹਾਂ ਚਲ ਮੈਂ ਕਰ ਤਾਂ ਨਹੀਂ ਰਿਹਾ, ਮੈਂ ਦੇਖ ਹੀ ਰਿਹਾ ਜਾਂ
ਲਾਈਟਲੀ ਲੈ ਲੈਂਦੇ, ਮਗਰ ਪ੍ਰਭਾਵ ਪੈ ਰਿਹਾ ਬੇਟਾ, ਔਰ ਬਾਰ ਬਾਰ ਉਹੀ ਪ੍ਰਭਾਵ ਪਈ ਜਾਊਗਾ ਤਾਂ ਅੱਗੇ ਜਾ ਕੇ ਉਹਨੇ ਕਰਨੀ 'ਚ ਬਦਲ ਜਾਣਾ। ਸੋ ਇਸ ਕਰਕੇ ਜੇ ਚੰਗਾ ਮਾਹੌਲ ਰੱਖਾਂਗੇ, ਚੰਗਾ ਕਰਾਂਗੇ, ਚੰਗਾ ਸੋਚਾਂਗੇ, ਕਾਹਦੇ ਵਾਸਤੇ ਸਾਨੂੰ ਮਾੜਾ ਦੇਖਣਾ ਪਊਗਾ ਬੇਟਾ। ਐਂਡ ਬਾਬਾ ਜੀ, ਇਫ ਜੇ ਓਵਰਬਰਡਨ ਕਰਦੇ ਨੈਗੇਟਿਵ ਥੋਟ, ਦੈਨ ਸ਼ੁਡ ਆਈ ਟੇਕ ਅ ਬ੍ਰੇਕ, ਇਜ਼ ਇਟ ਓਕੇ ਡਿਊਰਿੰਗ ਮੈਡੀਟੇਸ਼ਨ ਪ੍ਰੈਕਟਿਸ, ਔਰ ਸ਼ੁਡ ਆਈ ਪੁਸ਼ ਮਾਈ ਸੈਲਫ ਐਂਡ ਟਰਾਈ ਟੂ ਓਬਲੀਗੇਟ? ਨਹੀਂ ਬੇਟਾ, ਤੁਸੀਂ ਕਰੀ ਚੱਲੋ, ਆਪਾਂ ਉੱਠਣਾ ਨਹੀਂ ਗਾ। ਦੇਖੋ, ਜ਼ਿੰਦਗੀ ਦੀ ਕਿਤਾਬ ਨਾ ਕੋਰੀ ਕਿਤਾਬ ਸੀ, ਜੋ ਵੀ ਆਪਾਂ ਦੇਖਿਆ, ਜੋ ਵੀ ਕੀਤਾ, ਉਹ ਕਿਤਾਬ ਵਿੱਚ ਲਿਖਣਾ ਸ਼ੁਰੂ ਹੋ ਗਿਆ। ਹੁਣ ਜਦੋਂ ਕਿਤਾਬ ਖੋਲੋਂਗੇ ਪਹਿਲਾਂ ਉਹੀ ਮਿਲੂਗਾ, ਆਪਾਂ ਉਹਨੂੰ ਮਿਟਾਉਣਾ, ਕਿਉਂਕਿ ਆਪਾਂ ਸਮਝਦੇ ਹਾਂ ਕਿ ਭਾਈ ਇਹ ਮੇਰੇ ਵਾਸਤੇ ਠੀਕ ਨਹੀਂ ਗਾ। ਇਸੇ ਕਰਕੇ ਸਿਮਰਨ ਦਿੱਤਾ ਗਿਆ ਹੈ, ਸਿਮਰਨ ਕਰੀ ਜਾਵਾਂਗੇ ਉਹ ਮਿਟੀ ਜਾਊਗਾ, ਮਗਰ ਅਸੀਂ ਸਿਮਰਨ ਦੇ ਬਜਾਏ ਅਸੀਂ ਪਰਖ ਕਰਨੀ ਸ਼ੁਰੂ ਕਰ ਦਿੰਦੇ। ਪਰਖ ਕਰਾਂਗੇ ਉਹਨਾਂ ਜ਼ੋਰ ਪਕੜ ਕੇ ਉਹ ਦੁਬਾਰਾ ਸਮਾ ਜਾਂਦਾ ਹੈਗਾ। ਹੁਣ ਦੇਖੋ, ਕੰਪਿਊਟਰ ਹੈ, ਕੰਪਿਊਟਰ ਦੇ ਵਿੱਚ ਤੁਸੀਂ ਕੁਛ ਡਿਲੀਟ ਕਰਨਾ, ਪਹਿਲਾਂ ਸਕਰੀਨ ਦੇ ਉੱਤੇ ਲਿਆਉਂਗੇ, ਫਿਰ ਡਿਲੀਟ ਬਟਨ ਪ੍ਰੈਸ ਕਰੋਂਗੇ, ਮਗਰ ਬਜਾਏ ਕਿ ਡਿਲੀਟ ਬਟਨ ਪ੍ਰੈਸ ਕਰੀਏ, ਆਪਾਂ ਸਕਰੋਲ ਕਰਨਾ ਸ਼ੁਰੂ ਕਰ ਦਿੰਦੇ ਹਾਂ, ਉਹਦਾ ਮਾਇਨਾ ਕੱਢਣਾ ਸ਼ੁਰੂ ਕਰ ਦਿੰਦੇ ਹਾਂ, ਉਹ ਦੁਬਾਰਾ ਜਾ ਕੇ ਵਾਪਸ ਸਮਾ ਜਾਂਦਾ ਹੈਗਾ ਬੇਟਾ। ਸੋ ਇਸ ਕਰਕੇ ਸਿਮਰਨ ਕਰਦੇ ਰਹੋ, ਧਿਆਨ ਸਿਮਰਨ ਦੇ ਉੱਤੇ ਰੱਖੋ, ਇਹ ਸਾਰੀਆਂ ਚੀਜ਼ਾਂ ਫਿਰ ਮਿਟਦੀਆਂ ਜਾਣਗੀਆਂ। ਦਿਆ ਕਰਨਾ ਬਾਬਾ ਜੀ ਭੈਣ ਸਿਮਰਨ ਦੀ। ਐਂਡ ਬਾਬਾ ਜੀ, ਲਾਸਟ ਰਿਕੁਐਸਟ, ਆਈ ਐਮ ਪਲੈਨਿੰਗ ਟੂ ਮੂਵ ਅਬਰੋਡ ਐਜ਼ ਅ ਲਾਇਰ, ਦਿਆ ਕਰਨਾ ਬਾਬਾ। ਥੈਂਕ ਯੂ ਰਸਮ ਬਾਬਾ ਜੀ, ਥੈਂਕ ਯੂ ਤੁਸੀਂ ਸਾਨੂੰ ਆਹ ਮੌਕਾ ਦਿੱਤਾ। ਬਾਬਾ ਜੀ, ਮੈਂ ਕੁਐਸਚਨ ਪੁੱਛਣਾ ਚਾਹੁੰਦਾ। ਬਾਬਾ ਜੀ, ਮੈਂ ਕੋਈ ਵੀ ਡਿਸੀਜ਼ਨ ਲੈਣਾ ਕਿਸੇ ਚੀਜ਼ ਦਾ, ਮੈਨੂੰ ਇਹ ਸਮਝ ਨਹੀਂ ਆਉਂਦੀ ਮੈਂ ਕਿਹਦੀ ਸੁਣਾ, ਆਪਣੇ ਪੇਰੈਂਟਸ ਦੀ ਸੁਣਾ, ਫਰੈਂਡਸ ਦੀ ਸੁਣਾ, ਕਿ ਆਪਣੇ ਦਿਲ ਦੀ ਸੁਣਾ। ਬੇਟਾ, ਸਾਰਿਆਂ ਦੀ ਸੁਣਨੀ ਚਾਹੀਦੀ ਹੈ। ਜੋ ਵੀ ਮਾਂ ਬਾਪ ਵੀ ਜੇ ਸਲਾਹ ਦਿੰਦੇ ਹੈ, ਤੁਹਾਡੀ ਬਿਹਤਰੀ ਵਾਸਤੇ ਦਿੰਦੇ ਆ ਬੇਟਾ, ਉਹ ਆਪਣੇ ਦੁਸ਼ਮਣ ਤਾਂ ਨਹੀਂ ਗੇ। ਠੀਕ ਹੈ ਨਾ, ਇਹ ਠੀਕ ਹੈ ਕਿ ਸਾਡਾ ਨਜ਼ਰੀਆ ਉਹਨਾਂ ਤੋਂ ਅਲੱਗ ਹੋ ਸਕਦਾ, ਉਹ ਕਿਸੇ ਹੋਰ ਮਾਹੌਲ ਵਿੱਚ ਵੱਡੇ ਹੋਏ ਸੀ, ਅਸੀਂ ਕਿਸੇ ਹੋਰ ਮਾਹੌਲ ਵਿੱਚ ਹੋਏ ਹਾਂ। ਸੁਣੋ ਸਾਰਿਆਂ ਦੀ, ਉਹਦੇ ਉੱਤੇ ਸੋਚ ਕਰੋ, ਔਰ ਫਿਰ ਕਦਮ ਚੁੱਕੋ ਜੋ ਤੁਸੀਂ ਠੀਕ ਸਮਝਦੇ ਹੋ, ਕਿਉਂਕਿ ਭੁਗਤਣਾ ਤਾਂ ਤੁਹਾਨੂੰ ਪਊਗਾ ਬੇਟਾ। ਹਾਂਜੀ, ਐਂ ਬਾਬਾ ਜੀ ਚਾਨਣ ਨਾਲ ਰਹਿ ਕੇ ਅਤੇ ਦਇਆ ਮਿਹਰ ਬਣਾਈ ਰੱਖਿਆ। ਬਾਬਾ ਜੀ, ਮੈਡੀਟੇਸ਼ਨ 'ਚ ਮਨ ਨਹੀਂ ਲੱਗਦਾ। ਇਹਦੇ 'ਚ ਮਨ ਲੱਗਦਾ ਤੇਰਾ ਬੇਟਾ? ਮਨ ਤਾਂ ਲਗਾਉਣਾ ਪਊਗਾ। ਹੁਣ ਬੱਚਾ ਕਵੇ ਮੇਰਾ ਪੜ੍ਹਾਈ 'ਚ ਮਨ ਨਹੀਂ ਲੱਗਦਾ, ਤਾਂ ਆਪਾਂ ਕੀ ਕਹਾਂਗੇ? ਰਹਿਣ ਦੇ, ਪੜ੍ਹਾਈ ਛੱਡ ਦੇ। ਕੋਈ ਕਵੇ ਜੀ ਕੰਮ ਕਾਜ ਵਿੱਚ ਮਨ ਨਹੀਂ ਲੱਗਦਾ, ਤਾਂ ਕੀ ਸਲਾਹ ਦੇਵਾਂਗੇ? ਚੱਲ ਬਹਿ ਜਾ ਘਰੇ। ਆਪਾਂ ਆਪਣੀ ਲੋੜ ਨੂੰ ਦੇਖਣਾ ਹੈ ਨਾ, ਨੌਕਰੀ ਕਰਦੇ ਹਾਂ ਲੋੜ ਨੂੰ ਕਰਦੇ ਹਾਂ, ਨਹੀਂ ਤਾਂ ਆਪਣਾ ਕਿਵੇਂ ਗੁਜ਼ਾਰਾ ਹੋਊਗਾ? ਪੜ੍ਹਾਈ ਬੱਚਾ ਕਰਦਾ ਆਪਣੀ ਲੋੜ ਨੂੰ ਕਰਦਾ ਹੈਗਾ। ਆਪਾਂ ਵੀ ਬੇਟਾ ਭਜਨ ਸਿਮਰਨ ਕਰਨਾ ਆਪਣੀ ਲੋੜ ਨੂੰ ਕਰਨਾ, ਉਹਦਾ ਨੁਕਸਾਨ ਤਾਂ ਫਾਇਦਾ ਸਾਡਾ ਹੀ ਹੈ। ਔਰ ਨਾਲੇ ਬੇਟਾ, ਇਹ ਤਾਂ ਮਾਲਕ ਦੇ ਨਾਲ ਰਿਸ਼ਤਾ ਜੋੜਨ ਦੀ ਗੱਲ ਹੈ, ਜੇ ਆਪਾਂ ਨਹੀਂ ਰਿਸ਼ਤਾ ਜੋੜਾਂਗੇ ਤਾਂ ਕਿਵੇਂ ਇਸ ਭਵਸਾਗਰ ਨੂੰ ਪਾਰ ਕਰਾਂਗੇ ਬੇਟਾ? ਬਾਬਾ ਜੀ, ਗੁੱਸਾ ਬਹੁਤ ਆਉਂਦਾ ਜੀ, ਗੁੱਸੇ 'ਚ ਗਲਤ ਬੋਲਿਆ ਜਾਂਦਾ, ਫਿਰ ਬਾਅਦ 'ਚ ਪਛਤਾਵਾ ਵੀ ਹੁੰਦਾ। ਬੇਟਾ, ਗੁੱਸੇ ਨਾਲ ਹੱਲ ਕੀ ਹੁੰਦਾ? ਕੰਮ ਵਿਗੜਦਾ, ਹੱਲ ਤਾਂ ਨਹੀਂ ਨਾ ਮਿਲਦਾ। ਇਸ ਕਰਕੇ ਬਿਹਤਰ ਇਹੀ ਹੈ ਕਿ ਆਪਾਂ ਸੋਚ ਸਮਝ ਕੇ ਕਦਮ ਚੁੱਕੀਏ, ਸੋਚ ਸਮਝ ਕੇ ਬੋਲੀਏ ਬੇਟਾ। ਜ਼ੁਬਾਨ ਦੇ ਨਾਲ ਆਪਾਂ ਜ਼ਿਆਦਾ ਗੜਬੜ ਕਰਦੇ ਹਾਂ ਬਜਾਏ ਹੋਰ ਕਿਸੇ ਚੀਜ਼ ਦੇ ਨਾਲ ਬੇਟਾ। ਕਈ ਵਾਰੀ ਐਂ ਆਪਾਂ ਇੰਨਾ ਕੁਛ ਕਹਿ ਬੈਠਦੇ ਹਾਂ ਦੂਜਿਆਂ ਨੂੰ, ਬਿਹਤਰ ਇਹੀ ਹੈ ਕਿ ਸੋਚ ਕੇ ਬੋਲੀਏ ਬੇਟਾ। ਤੁਹਾਡੀ ਬਹੁਤ ਦਇਆ ਮਿਹਰ ਬਾਬਾ ਜੀ, ਇਸੇ ਤਰ੍ਹਾਂ ਆਪਣੀ ਦਇਆ ਮਿਹਰ ਬਣਾਈ ਰੱਖਣਾ ਰਾਸੀ। ਬਾਬਾ ਜੀ, ਮੇਰਾ ਪਹਿਲਾ ਸਵਾਲ ਇਹ ਹੈ ਕਿ ਜਿਹੜਾ ਵੀ ਇਨਸਾਨ ਹਰ ਇੱਕ ਦਾ ਦਿਲੋਂ ਕਰਦਾ, ਹਰ ਇੱਕ ਦੀ ਬਿਹਤਰੀ ਲਈ ਸੋਚਦਾ, ਬਾਬਾ ਜੀ ਉਹਨੂੰ ਹੀ ਕਿਉਂ ਦੁੱਖ ਮਿਲਦੇ? ਬੇਟਾ, ਆਪਾਂ ਕਿਉਂ ਪਰਖਾਂ ਵਿੱਚ ਪੈਂਦੇ ਹਾਂ? ਆਪਾਂ ਜੋ ਵੀ ਦੁੱਖ ਸੁੱਖ ਹੈ ਉਹ ਆਪਣੇ ਕਰਮਾਂ ਦਾ ਹਿਸਾਬ ਕਿਤਾਬ ਹੈ ਬੇਟਾ। ਹੁਣ ਆਪਾਂ ਕੋਈ ਕਰਮ ਕੀਤਾ ਹੈਗਾ, ਕੋਈ ਆਪਣੀ ਕਰਨੀ ਹੈ ਜਿਹਦੇ ਕਰਕੇ ਆਪਾਂ ਨੂੰ ਇਹੋ ਜਿਹੀ ਅਵਸਥਾ ਵਿੱਚ ਗੁਜ਼ਰਨਾ ਪੈਂਦਾ ਬੇਟਾ। ਹੁਣ ਆਪਾਂ ਕਿਉਂ ਸੋਚਦੇ ਹਾਂ ਕਿ ਕੋਈ ਚੰਗਾ ਹੈਗਾ, ਕੋਈ ਮਾੜਾ ਹੈ, ਕਿਸੇ ਦਾ ਚੰਗਾ ਹੋ ਰਿਹਾ, ਕਿਸੇ ਦਾ ਮਾੜਾ ਹੋ ਰਿਹਾ ਹੈ? ਆਪਣੇ ਆਪ ਨੂੰ ਦੇਖੀਏ, ਜੈਸੀ ਕਰਨੀ ਵੈਸੀ ਭਰਨੀ। ਮੈਂ ਕੋਈ ਗਲਤ ਕੰਮ ਕੀਤਾ ਤਾਂ ਉਹਦਾ ਹਿਸਾਬ ਕਿਤਾਬ ਮੈਂ ਹੀ ਦੇਣਾ। ਬੈਂਕ 'ਚੋਂ ਮੈਂ ਪੈਸੇ ਕੱਢੇ ਆ ਤਾਂ ਵਾਪਸ ਮੈਂ ਹੀ ਕਰਨੀ, ਕਿਸੇ ਹੋਰ ਨੇ ਤਾਂ ਨਹੀਂ ਮੇਰੇ ਵਾਸਤੇ ਕਰਨੀ ਬੇਟਾ। ਸੋ ਆਪਣੇ ਆਪ ਨੂੰ ਦੇਖੋ, ਆਪਣੀ ਕਰਨੀ ਨੂੰ ਦੇਖੋ, ਆਪਾਂ ਨਾ ਕੋਈ ਗਲਤ ਕੰਮ ਕਰੀਏ ਬੇਟਾ। ਨਾਲੇ ਆਪਣਾ ਮਕਸਦ ਕੀ ਹੈ ਬੇਟਾ? ਮਕਸਦ ਇਹੀ ਹੈ ਕਿ ਮੁਕਤੀ ਮਿਲ ਜਾਵੇ, ਔਰ ਮੁਕਤੀ ਕਿਵੇਂ ਮਿਲੂਗੀ? ਜਦੋਂ ਕਰਮਾਂ ਦਾ ਹਿਸਾਬ ਕਿਤਾਬ ਖਤਮ ਹੋਊਗਾ ਬੇਟਾ। ਸੋ ਬਿਹਤਰ ਇਹੀ ਹੈ ਕਿ ਹੁਣ ਥੋੜ੍ਹਾ ਜਿਹਾ ਦੁੱਖ ਸੁੱਖ ਸਹਿ ਕੇ, ਹੁਣ ਥੋੜ੍ਹੀ ਜਿਹੀ ਕੁਰਬਾਨੀ ਦੇ ਕੇ ਸਦਾ ਵਾਸਤੇ ਆਜ਼ਾਦੀ ਮਿਲ ਜੇ, ਜਾਂ ਆਪਾਂ ਹੁਣ ਕੰਪਰੋਮਾਈਜ਼ ਕਰਕੇ ਦੁਬਾਰਾ ਸਾਨੂੰ ਵਾਪਸ ਆਉਣਾ ਪਵੇ। ਬਾਬਾ ਜੀ, ਮੈਨੂੰ ਲਿਖਣ ਦਾ ਬਹੁਤ ਸ਼ੌਂਕ ਹੈ। ਬਾਬਾ ਜੀ, ਮੈਂ ਇਹੀ ਚਾਹੁੰਦਾ ਕਿ ਮੇਰੀ ਕਲਮ ਚੰਗੇ ਕੰਮਾਂ ਲਈ ਅੱਗੇ ਵਧੇ, ਮਾੜੇ ਕੰਮਾਂ ਲਈ।
ਚੰਗੀ ਗੱਲ ਹੈ ਬੇਟਾ। ਬਾਬਾ ਜੀ ਰਾਧਾ ਸਵਾਮੀ, ਬਾਬਾ ਜੀ ਤੁਸੀਂ ਮੇਰੀ ਜ਼ਿੰਦਗੀ ਦੀ ਹਰ ਲਾਈਫ ਦੇ ਹਰ ਮੋੜ 'ਤੇ ਤੁਸੀਂ ਮੇਰੀ ਬਹੁਤ ਹੈਲਪ ਕੀਤੀ ਹੈ। ਹਰ ਮੋੜ 'ਤੇ ਮੈਂ ਤੁਹਾਨੂੰ ਆਪਣੇ ਨਾਲ ਖੜਾ ਪਾਇਆ, ਬਚਪਨ ਤੋਂ ਲੈ ਕੇ ਹੁਣ ਤੱਕ ਤੁਸੀਂ ਹਮੇਸ਼ਾ ਮੇਰੇ ਨਾਲ ਖੜੇ ਹੋ। ਸੱਚੇ ਪਾਤਸ਼ਾਹ ਅੱਗੇ ਵੀ ਮੇਰੇ ਨਾਲ ਇਸੇ ਤਰ੍ਹਾਂ ਹੀ ਖੜੇ ਰਹੋ। ਸੱਚੇ ਪਾਤਸ਼ਾਹ ਮੈਨੂੰ ਤੇਰੇ ਤੋਂ ਸਿਵਾ ਇਲਾਵਾ ਹੋਰ ਕਿਸੇ ਦਾ ਕੋਈ ਸਹਾਰਾ ਨਹੀਂ। ਮੈਨੂੰ ਹਸਬੈਂਡ ਵੀ ਅੱਛੇ ਦਿੱਤੇ ਆ, ਫੈਮਲੀ ਵੀ ਅੱਛੀ ਹੈ, ਦੋਨੋਂ ਫੈਮਲੀਆਂ, ਮਾਇਕਾ ਵੀ ਅੱਛਾ ਹੈ, ਸਸੁਰਾਲ ਵੀ ਅੱਛਾ ਹੈ। ਸੱਚੇ ਪਾਤਸ਼ਾਹ ਬੱਚਿਆਂ ਨੂੰ ਆਪਣੇ ਚਰਨਾਂ ਵਿੱਚ ਲਾਈ ਰੱਖੀ। ਬੱਚਿਆਂ ਦਾ ਬਹੁਤ ਡਰ ਲੱਗਦਾ ਕਿ ਕਿਤੇ ਉਹ ਗਲਤ ਸੁਸਾਇਟੀ 'ਚ ਪੈ ਕੇ ਸੰਤਮਤ ਤੋਂ ਦੂਰ ਨਾ ਹੋ ਜਾਵੇ। ਨਹੀਂ ਬੇਟਾ, ਡਰੀਦਾ ਨਹੀਂ ਹੁੰਦਾ, ਮਾਹੌਲ ਚੰਗਾ ਬਣਾਈਦਾ ਹੁੰਦਾ। ਤੁਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੋ, ਬਾਕੀ ਹਰੇਕ ਦੀ ਆਪਣੀ ਕਿਸਮਤ ਹੈ ਬੇਟਾ। ਆਪਣੇ ਵੱਲੋਂ ਨਾ ਆਪਾਂ ਅਣਗਹਿਲੀ ਕਰੀਏ, ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਕੇ ਸਹੀ ਨੀਂਹ ਬਣਾਈਏ, ਬਾਕੀ ਜੋ ਉਹਦੀ ਕਿਸਮਤ ਹੈ ਬੇਟਾ। ਸੱਚੇ ਪਾਤਸ਼ਾਹ ਪਹਿਲੇ ਤੁਹਾਡਾ ਸਰੂਪ ਜਦੋਂ ਮੈਂ ਦਰਸ਼ਨ ਕਰਦੀ ਸੀ, ਤੁਹਾਡਾ ਸਰੂਪ ਸਾਰਾ ਦਿਨ ਮੇਰੀ ਅੱਖਾਂ ਦੇ ਆਲੇ ਦੁਆਲੇ ਘੁੰਮਦਾ ਰਹਿੰਦਾ ਸੀ, ਪਰ ਸੱਚੇ ਪਾਤਸ਼ਾਹ ਹੁਣ ਉਸ ਤਰ੍ਹਾਂ ਨਹੀਂ ਹੁੰਦਾ। ਨਹੀਂ ਬੇਟਾ, ਮੈਂ ਪਹਿਲਾਂ ਵੀ ਬੇਨਤੀ ਕਰ ਚੁੱਕੀ ਹਾਂ ਕਿ ਮਾਲਕ ਕੋਈ ਚੀਜ਼ ਦੇ ਕੇ ਵਾਪਸ ਨਹੀਂ ਲੈਂਦਾ। ਸਾਡਾ ਧਿਆਨ ਭਟਕ ਜਾਂਦਾ, ਬਾਲ ਬੱਚਿਆਂ ਵਿੱਚ ਚਲੇ ਜਾਂਦਾ, ਕੋਈ ਦੁੱਖ ਤਕਲੀਫ ਹੈ, ਕੋਈ ਬਿਮਾਰੀ ਹੈ, ਇਹਨਾਂ ਚੀਜ਼ਾਂ ਵਿੱਚ ਚਲੇ ਜਾਂਦਾ। ਮਾਲਕ ਵੱਲੋਂ ਕੋਈ ਕਿਸੇ ਚੀਜ਼ ਦੀ ਕਮੀ ਨਹੀਂ ਗੀ, ਆਪਾਂ ਧਿਆਨ ਲਗਾਵਾਂਗੇ, ਉਹੀ ਅਵਸਥਾ ਫਿਰ ਦੁਬਾਰਾ ਹੋ ਜੂਗੀ ਬੇਟਾ। ਸੱਚੇ ਪਾਤਸ਼ਾਹ ਤੁਸੀਂ ਸਾਰੀ ਉਮਰ ਜਿੰਨੀ ਵੀ ਮੇਰੀ ਇਸ ਟਾਈਮ ਹੈਗੀ ਆ, ਸੱਚੇ ਪਾਤਸ਼ਾਹ ਤੁਸੀਂ ਮੈਨੂੰ ਫੁੱਲਾਂ ਵਾਂਗੂ ਰੱਖਿਆ, ਹਰ ਮੋੜ 'ਤੇ ਤੁਸੀਂ ਮੇਰੇ ਨਾਲ ਖੜੇ। ਸੱਚੇ ਪਾਤਸ਼ਾਹ ਮੈਂ ਤੇਰਾ ਦੇਣਾ ਨਹੀਂ ਦੇ ਸਕਦੀ, ਤੇਰਾ ਮੇਰਾ ਇੱਕ ਇੱਕ ਸਵਾਸ ਤੇਰਾ ਕਰਜ਼ਾ ਹੀ ਹੈ ਦਾਦਾ। ਸੱਚੇ ਪਾਤਸ਼ਾਹ ਬਹੁਤ ਰਹਿਮਤ ਆ ਤੁਹਾਡੀ, ਬਹੁਤ ਰਹਿਮਤ ਆ, ਇੱਕ ਇੱਕ ਸਾਹ ਤੁਸੀਂ ਦਿੱਤਾ ਉਹਦੇ ਕਰਜ਼ਦਾਰ ਹਾਂ ਬਾਬਾ ਜੀ। ਬਚਪਨ ਤੋਂ ਹੀ ਸੇਵਾ ਕਰਨ ਦਾ ਮੌਕਾ ਮਿਲਿਆ, ਤੁਸੀਂ ਆਪਣੇ ਨਾਲ ਰੱਖਿਆ ਬਾਬਾ ਜੀ। ਬਾਹਰ ਬਹੁਤ ਬੁਰਾ ਹਾਲ ਆ, ਤੁਸੀਂ ਇੱਦਾਂ ਰੱਖਿਆ ਜੀ, ਕੋਈ ਸ਼ਬਦ ਨਹੀਂ, ਕੋਈ ਸ਼ਬਦ ਨਹੀਂ ਬੇਟਾ। ਦੇਖੋ, ਮਾਹੌਲ ਆਪਾਂ ਬਣਾਉਣਾ, ਕਿਸੇ ਹੋਰ ਨੇ ਤਾਂ ਬਣਾਉਣਾ ਨਹੀਂ ਗਾ, ਔਰ ਸੋਚ ਦੀ ਗੱਲ ਹੈ। ਹੁਣ ਸੋਚ ਸਹੀ ਹੋਊਗੀ, ਹਰੇਕ ਚੀਜ਼ ਵਿੱਚੋਂ ਖੁਸ਼ੀ ਮਿਲੂਗੀ, ਸੋਚ ਗਲਤ ਹੋਊਗੀ, ਹਰੇਕ ਚੀਜ਼ ਵਿੱਚੋਂ ਆਪਾਂ ਕਮੀ ਪਾਵਾਂਗੇ। ਜਿਹਨੇ ਬੇਟਾ ਗਿਣਤੀ ਕਰਨੀ ਹੈ, ਉਹਨੂੰ ਤਾਂ ਸਾਰਾ ਕੁਛ ਮਿਲ ਕੇ ਵੀ ਉਹਨੇ ਕੁਛ ਨਾ ਕੁਛ ਕਮੀ ਪਾ ਲੈਣੀ। ਸੋ ਇਸ ਕਰਕੇ ਆਪਾਂ ਇੱਥੇ ਸਾਰੇ ਸੇਵਾ ਵਿੱਚ ਲੱਗੇ ਹੋਏ ਹਾਂ, ਸਾਰੇ ਆਪਾਂ ਸੇਵਾਦਾਰ ਹੈ, ਇੱਕ ਦੂਜੇ ਦੀ ਆਪਾਂ ਮਦਦ ਕਰੀਏ ਬੇਟਾ, ਇੱਕ ਦੂਜੇ ਦਾ ਸਹਾਰਾ ਬਣੀਏ, ਇਹਦੇ ਵਿੱਚ ਹੀ ਬਰਕਤ ਹੈ ਆਪਣੀ। ਸੱਚੇ ਪਾਤਸ਼ਾਹ ਕਈ ਵਾਰੀ ਦੇਖੀਦਾ, ਜਦੋਂ ਭਗਤਾਂ ਨਾਲ ਤੁਹਾਡਾ ਮਿਲਾਪ ਹੁੰਦਾ ਅਤੇ ਜਦੋਂ ਉਹ ਸੀਨ ਦੇਖੀਦਾ, ਇਮੋਸ਼ਨ ਕੰਟਰੋਲ ਨਹੀਂ ਹੁੰਦੇ। ਭਾਵਨਾ ਦੀ ਗੱਲ ਹੁੰਦੀ ਹੈ ਬੇਟਾ, ਭਾਵਨਾ ਆਪਾਂ ਤਾਂ ਚੈਨਲਾਈਜ਼ ਕਰਨੀ ਹੈ, ਬਜਾਏ ਇਹਦੇ ਕਿ ਆਪਾਂ ਬਾਹਰ ਜ਼ਾਹਰ ਕਰੀਏ, ਆਪਾਂ ਭਜਨ ਸਿਮਰਨ 'ਚ ਕਰਕੇ, ਸੋ ਉਹਦੇ ਨਾਲ ਤਾਂ ਸੁਰਤ ਚੜੂਗੀ। ਇਮੋਸ਼ਨ ਉਹ ਟਾਈਮ ਨਹੀਂ ਹੁੰਦਾ, ਇਮੋਸ਼ਨ ਨੂੰ ਕਰਨ ਦਾ ਬੜਾ ਔਖਾ ਹੁੰਦਾ ਜੀ। ਆਪਾਂ ਬੇਟਾ ਇਮੋਸ਼ਨ ਚੈਨਲਾਈਜ਼ ਕਰਨੀ ਹੈ, ਉਹਨੂੰ ਨਾ ਆਪਾਂ ਇਕਾਗਰ ਕਰਕੇ ਭਗਤੀ ਵਿੱਚ ਲਾਈਏ, ਭਜਨ ਸਿਮਰਨ ਵਿੱਚ ਲਾਈਏ। ਬਾਬਾ ਜੀ ਕਈ ਵਾਰੀ ਆਪਾਂ ਬੱਚਿਆਂ ਦੀ ਚੰਗੀ ਬਿਹਤਰੀ ਲਈ ਕਈ ਵਾਰੀ ਕੋਈ ਇੱਦਾਂ ਦਾ ਡਿਸੀਜਨ ਲੈ ਲੈਂਦੇ ਹਾਂ ਜਿਹੜਾ ਖੁਦ ਨੂੰ ਵੀ ਸੋਚ ਸਮਝੀਦਾ ਵੀ ਇਹ ਕੋਈ ਜ਼ਿਆਦਾ ਵਧੀਆ ਨਹੀਂ, ਪਰ ਉਹਨਾਂ ਦੀ ਅੱਗੇ ਬਿਹਤਰੀ ਲਈ ਲੈਣਾ ਪੈਂਦਾ। ਸੱਚੇ ਪਾਤਸ਼ਾਹ ਕੋਈ ਬੱਚਿਆਂ 'ਤੇ ਕੋਈ ਇੱਦਾਂ ਦਾ ਡਿਸੀਜਨ ਲੈਣਾ, ਉਹ ਸਹੀ ਹੈ ਬੇਟਾ? ਦੇਖੋ, ਮਾਂ ਬਾਪ ਵਾਸਤੇ ਨਾ ਸਭ ਤੋਂ ਵੱਡੀ ਕਮਜ਼ੋਰੀ ਉਹਨਾਂ ਦੇ ਬੱਚੇ ਹੀ ਹੁੰਦੇ। ਸੋ ਇਸ ਕਰਕੇ ਕੋਈ ਇਹੋ ਜਿਹਾ ਕਦਮ ਨਾ ਚੁੱਕੋ ਜਿੱਥੇ ਉਹਨਾਂ ਦੀ ਨੀਂਹ ਕਮਜ਼ੋਰ ਪੈ ਜਾਵੇ। ਕਦਮ ਇਹ ਚੁੱਕੋ ਜਿਹੜਾ ਸਹੀ ਹੋਵੇ। ਗਲਤ ਚੁੱਕਿਆ ਬੇਟਾ, ਪ੍ਰਭਾਵ ਤੁਹਾਡੇ ਉੱਤੇ ਵੀ ਪਊਗਾ, ਉਹਨਾਂ ਉੱਤੇ ਵੀ ਪਊਗਾ, ਕਿਉਂਕਿ ਹੈ ਤਾਂ ਅੰਤ ਵਿੱਚ ਕਰਮਾਂ ਦਾ ਹਿਸਾਬ ਕਿਤਾਬ ਬੇਟਾ। ਸਹੀ ਕਰਾਂਗੇ ਤਾਂ ਸਹੀ ਹੋਊਗਾ, ਜਿੱਥੇ ਕੰਪਰੋਮਾਈਜ਼ ਕੀਤਾ ਨਹੀਂ, ਅਸਰ ਸਾਰਿਆਂ ਦੇ ਉੱਤੇ ਪਊਗਾ ਬੇਟਾ। ਜਦੋਂ ਛਿੱਟੇ ਪੈਂਦੇ ਆ, ਸਾਰਿਆਂ 'ਤੇ ਪੈਂਦੇ ਆ, ਇਹ ਤਾਂ ਹੋ ਨਹੀਂ ਸਕਦਾ ਕਿ ਜੀ ਮੇਰੇ 'ਤੇ ਪੈ ਜਾਣ ਤਾਂ ਉਹਦੇ 'ਤੇ ਨਾ ਪੈਣ। ਸੱਚੇ ਪਾਤਸ਼ਾਹ ਬਹੁਤ ਧੰਨਵਾਦ ਤੁਹਾਡਾ ਜੀ, ਬਹੁਤ ਦਇਆ ਜੀ, ਬੜੇ ਅੱਛੇ ਇੰਚਾਰਜ ਸਾਰੇ ਦਿੱਤੇ ਆ ਜੀ, ਬਹੁਤ ਪਿਆਰ ਕਰਦੇ ਹਾਂ ਸੱਚੇ ਪਾਤਸ਼ਾਹ, ਬਹੁਤ ਦਇਆ। ਰਾਧਾ ਸਵਾਮੀ ਬਾਬਾ ਜੀ, ਹਮਾਰੇ ਬੱਚੇ ਬੜੇ ਹੋ ਗਏ, ਉਨਕੀ ਸ਼ਾਦੀ ਵੀ ਹੋ ਗਈ, ਵੈਲ ਸੈਟਲਡ ਹੈ, ਔਰ ਹਮ ਸਾਰੀ ਜ਼ਿੰਮੇਦਾਰੀਆਂ ਪੂਰੀ ਕਰਕੇ ਯਹਾਂ ਆ ਗਏ ਅਤੇ ਕਾ ਸੇਵਾ ਕਰੇਂਗੇ, ਭਜਨ ਸਿਮਰਨ ਕਰੇਂਗੇ। ਅਬ ਗ੍ਰੈਂਡ ਚਿਲਡਰਨ ਆ ਗਏ ਹੈ, 8 ਸਾਲ ਕਾ, 4 ਸਾਲ ਕਾ, ਵੋ ਸਵਾਲ ਪੁੱਛਤੇ ਹੈ, ਤੋ ਗ੍ਰੈਂਡ ਪੇਰੈਂਟਸ ਕੀ ਕਿਆ ਕਰਤਵਯ ਹੈ ਆਪਣੇ ਗ੍ਰੈਂਡ ਚਿਲਡਰਨ ਕੇ ਟੂਵਰਡਸ? ਬੇਟਾ ਜੋ ਜ਼ਿੰਮੇਵਾਰੀ ਹੈ ਵੋ ਤੋ ਨਿਭਾਨੀ ਨਿਭਾਨੀ ਹੈ, ਜ਼ਿੰਮੇਵਾਰੀਆਂ ਤੋ ਖਤਮ ਨਹੀਂ ਹੋਊਂਗੀ, ਹਮਨੇ ਭਜਨ ਸਿਮਰਨ ਇਨ ਚੀਜ਼ੋਂ ਕੇ ਬਾਵਜੂਦ ਕਰਨਾ ਹੈ। ਅਗਰ ਇਹ ਸੋਚੇਂਗੇ ਕਿ ਜੀ ਜਬ ਜ਼ਿੰਮੇਵਾਰੀਆਂ ਖਤਮ ਹੋ ਜਾਏਂਗੀ, ਜਬ ਤੱਕ ਕਰਮ ਹੈ ਜ਼ਿੰਮੇਵਾਰੀਆਂ ਹੈ, ਔਰ ਕਰਮ ਤੋ ਕਭੀ ਖਤਮ ਹੀ ਨਹੀਂ ਹੋ ਸਕਤੇ, ਵੋ ਤੋ ਭਜਨ ਸਿਮਰਨ ਕੇ ਸਾਥ ਹੋਂਗੇ ਜੀ ਸਰ। ਸੋ ਇਨ ਸਭ ਚੀਜ਼ੋਂ ਕੇ ਬਾਵਜੂਦ ਆਪਣੇ ਭਜਨ ਸਿਮਰਨ ਕਰਨਾ ਹੈ,
ना कि ये सोचना कि जब सब कुछ हो जाएगा फिर करेंगे। तो हमारी भी जिम्मेदारी होती है उनको संस्कार दें, अच्छी बातें सिखाएं या उनके पेरेंट्स को ये करने दें। आजकल बच्चे कहाँ छोड़ते हैं ग्रैंड पेरेंट्स के पास बच्चे, ये तो आपकी चाहत जो मर्जी हो मगर वो तो बच्चों के ऊपर निर्भर है, आपके बच्चों के ऊपर कि वो कितना आपके पास छोड़ते हैं कि नहीं छोड़ते। जी सर। और सर हम यहाँ पे सेवा करते हैं तो सेवा करने का ऐसा कौन सा अच्छा दे जिसे हमारी सेवा भी कबूल हो और किसी को शिकायत का मौका भी न मिले। ऐसी कोई हार्ड एंड फास्ट रूल नहीं है कि ऐसे करनी ऐसे करनी है, सेवा सेवा होती है, सच्चे दिल से करें, प्रेम और प्यार से करें, वही सच्ची सेवा है। जी सर। राधा स्वामी सतगुरु जी सच्चे पातशाह बहुत दया बख्शिश की है, दर्शन दिए हैं, बहुत इच्छा थी, बख्शिश बहुत हुई है लेकिन अभी और बख्शिश की ज़रूरत है। बहन जी ये मांगने की ज़रूरत नहीं है, मालिक ने जो देना है वो पहले से ही हमें दिया हुआ है, हमने सिर्फ उसकी पहचान करनी है, उसको हजम करना है और कदर करनी है। हम आम तौर पे ये हमारा जिस्मानी दायरा है जो हम सोचते हैं कि मांगने से मिलेगा, जब उसको सब कुछ मालूम है, उसको सब कुछ पता है, अगर वो देने की ताकत रखता है तो जानने की भी ताकत रखता है। इसलिए हमने तो उसके हुक्म उसकी रजा में रहने की कोशिश करनी है। हाँ सतगुरु अब सब बख्शिश कर दो, रेख में मेख मार के जो आपके हाथ में है, प्रेजेंट सतगुरु के हाथ में है, शब्द चलते फिरते समझ में ध्यान में रहे कोई। और वक़्त थोड़ा है, दया करो हमारा सत। रसी बाबा जी, बाबा जी मेरा पहला क्वेश्चन ये है कि बाबा जी मैं बीमार रहती हूँ बहुत ज़्यादा, बाबा जी एक बार मेरा एक्सीडेंट हुआ था तो उसके बाद से मैं ठीक नहीं रहती, इसलिए बाबा जी मैं तो टेंशन में रहती हूँ पर मेरे मम्मी पापा भी बहुत टेंशन में रहते हैं। बेटा टेंशन दे नाल कोई हल तो नहीं मिलना अपन, अगर टेंशन के साथ हल मिले तो ज़रूर उनको टेंशन रखनी चाहिए, मगर टेंशन के साथ बेटा बोझ बढ़ेगा कम नहीं होगा। तो जिस भी दौर से गुजर रहे हैं मालिक के हुक्म के साथ ही गुजर रहे हैं, अब उस चीज़ को देखते हुए हमने अपनी तरफ से पूरी मेहनत करनी है, बाकी मालिक के ऊपर छोड़ें बेटा। अब अगर फिक्र करना शुरू कर देंगे तो बोझ बढ़ेगा और फिर कोई गलत कदम उठा के बैठ जाएंगे बेटा। तो विश्वास रखना चाहिए, पॉजिटिव होना चाहिए और बाकी मालिक के हुक्म में रहने की कोशिश करनी चाहिए। बाबा जी मैं सोचती हूँ कि मेरे कर्म इतने बुरे क्यों, मैं ठीक ही नहीं रहती हूँ। नहीं बेटा चंगे बुरे की गल नहीं होंगी, बथेरे हैगे जो चंगे भी होंगे बीमार होंगे, सारे ही बीमार होंगे बेटा। तो इसमें आप ऐसे मत परख करें कि जी मैं बुरी हूँ या मेरे कर्म बुरे हैं इसलिए मैं बीमार हुई हूँ। आप तो ये सोचिए कि मालिक ने क्या क्या बख्शिश नहीं की, हर वक्त ये देखो कि जो उसने बख्शिश की है, बजाय उसके कि हम अपनी कमियों को देखें। बाबा जी मुझ पर मेरे परिवार पर दया मेहर रखना। रसम बाबा जी, बाबा जी एट टाइम्स यू नो व्हेन यू आर आउट ऑफ डेरा एंड स्टडीइंग आउटसाइड यू नो देयर आर सर्टेन टाइम्स व्हेन यू फील दैट यू नो योर माइंड इज स्टक एट अ पॉइंट वेयर यू कांट थिंक बियॉन्ड दैट पॉइंट एंड यू नो you're not able to come out of it, you know, for a day or two, you know, you tend to be emotionally unstable, maybe due to academics or maybe due to a confrontation with any of the person. So Babaji, in that kind of a situation where we don't have Namdhan, you know, where we can't do meditation, what can we do? Beta, there will be lots of ups and downs in life. There will be times we'll be faced with situations. To a certain extent, you need to think, understand the issue and then move on. You can't get stuck in life. Most of us, we just take one thing and get stuck with that. We have to move on. 100% nothing can go the way we want it to. If everybody had his wish 100%, there'd be chaos in this creation. Sometimes it will be, sometimes it won't be. We have to accept it and move on.
Babaji, another question I have, like, in spirituality, we are asked not to have non-veg. But at the same time, being in college, you know, where we have mess where non-veg and veg, both is being served. And, you know, we are not sure about the fact that whether they're using the same utensils and, you know, for the same cooking. So, Babaji, in that kind of a situation, what should we do? You be cautious. You take your own precaution. Banne nahi labne. बाबा जी, अगर 20-25 की एज में किसी की आंखों की रोशनी चली जाती है और उसने मौजूदा गुरु के दर्शन किए हों तो उसको नामदान मिल सकता है? बेटा, इंडिविजुअल ये जनरलाइज नहीं कर सकते, इंडिविजुअल केस के साथ चलेगा इन चीज़ों पे जनरल। देखो बेटा, हम नाम दान कहते हैं, दान मांगा नहीं जाता, दान दिया जाता है। क्योंकि उसके अंदर तड़प है, वो तड़पती है कि मैं किसके सहारे जी। इंडिविजुअल केस के साथ देखा जाएगा। ठीक, यस बाबा जी, इतनी हिम्मत देना कि मैं अपना भजन सिमरन कर सकूं। यस बाबा जी, थैंक यू बाबा जी सब देने ली। मेरा पहला क्वेश्चन है, यह ब्लैसिंग का कर्मा का असर होता कोई? बेटा, ब्लैसिंग का मतलब क्या है? हर एक जाना अपने कर्मा के नाल आया, कर्मा का हिसाब किताब देना ही देना है। कर्मा नूं कोई लै नहीं सकता, कर्म थोनों कोई दे नहीं सकता। हुण कर्म थोनों एक अवस्था विच खड़ा कर देंदे आ, अगे थोड़े उत्ते मुनसर है कि तुसी किस तरह की चुनदे हो। चंगा भी चुन सकते हो, माड़ा भी चुन सकते हो। चंगा चुनोगे कर्म खत्म हो जाएंगे, माड़ा चुनोगे नवा सिलसिला शुरू हो जूगा। हुण जदों आपां कहिंदे आ किसी दी ब्लैसिंग, हुण दसो मैनूं वह ब्लैसिंग कित्थे विच आ गई? ये मन दी तसल्ली हुंदी है कि ठीक है, आपां ਵਡੇਰਿਆਂ ਦੇ ਕੋਲੇ ਜਾ ਕੇ ਜਾਂ ਕਿਸੇ ਗੁਰਮੁਖ ਕੋਲੇ ਜਾ ਕੇ ਉਹਨਾਂ ਦੀ ਸੰਗਤ ਵਿੱਚ ਜਾ ਕੇ ਸਾਨੂੰ ਅੰਦਰ ਮਨ ਦੀ ਥੋੜ੍ਹੀ ਜਿਹੀ ਸ਼ਾਂਤੀ ਮਿਲਦੀ ਹੈ ਔਰ ਪੋਜ਼ਿਟਿਵਿਟੀ ਆਉਂਦੀ ਹੈ ਕਿ ਆਪਾਂ ਸਹੀ ਚੀਜ਼ ਚੁਣ ਸਕੀਏ। ਮਗਰ ਆ ਫਿਰ ਵੀ ਤੁਹਾਡੇ 'ਤੇ ਹੀ ਜਾਂਦੀ ਹੈ, ਜੇ ਮਾਹੌਲ ਦਾ ਹਰੇਕ ਤਾਂ ਨਹੀਂ ਫਾਇਦਾ ਉਠਾਉਂਦਾ। ਸੋ ਬਲੈਸਿੰਗ ਠੀਕ ਹੈ ਆਪਣੇ ਤੌਰ 'ਤੇ ਕਿ ਮਾਹੌਲ ਬਣਾਉਣ ਵਿੱਚ ਤੁਹਾਡੀ ਮਦਦ ਕਰ ਸਕਦੀ ਹੈ, ਮਗਰ ਕਰਨੀ ਤਾਂ ਤੁਹਾਡੀ ਹੋਊਗੀ ਨਾ। ਬਾਬਾ ਜੀ, ਮੇਰਾ ਦੂਜਾ ਕੁਸ਼ਚਨ ਇਹ ਹੈ ਕਿ ਕੁਦਰਤ ਬਦਲਾ ਲੈ ਸਕਦੀ? ਇਹ ਬਦਲਾ ਹੀ ਲੈ ਰਹੀ ਹੈ ਕੁਦਰਤ। ਠੀਕ, ਜੈਸੀ ਕਰਨੀ ਵੈਸੀ ਭਰਨੀ। ਜੋ ਆਪਾਂ ਕੁਦਰਤ ਦੇ ਨਾਲ ਖਿਲਵਾੜ ਕੀਤਾ ਹੈਗਾ, ਜੋ ਆਪਾਂ ਕੁਦਰਤ ਨੂੰ ਨਫ਼ਰਤ ਦਿਖਾਈ ਹੈਗੀ ਹੈ, ਹੁਣ ਕੁਦਰਤ ਵਾਪਸ ਬਦਲਾ ਲੈ ਰਹੀ ਹੈ ਬੇਟਾ। ਇਹ ਕੀ ਹੈ ਸਾਰਾ ਕੁਛ? ਥੈਂਕ ਯੂ ਬਾਬਾ ਜੀ ਮੌਕਾ ਦੇਣ ਲਈ। ਮੈਂ ਇਹਨੂੰ ਬਦਲਾ ਨਹੀਂ ਕਹੂੰਗਾ, ਇਹ ਰਿਐਕਸ਼ਨ ਹੈ ਬੇਟਾ। ਬਦਲਾ ਤਾਂ ਨੈਗੇਟਿਵ ਹੋ ਜਾਂਦਾ, ਇਹ ਰਿਐਕਸ਼ਨ ਹੈ। ਸੋ ਇਸ ਕਰਕੇ ਜੋ ਆਪਾਂ ਆਪਣੀ ਕਰਨੀ ਹੋਊਗੀ, ਉਹ ਉਹਨਾਂ ਚੀਜ਼ਾਂ ਦਾ ਸਾਹਮਣਾ ਕਰਨਾ ਪਊਗਾ। ਉਹ ਰਿਐਕਸ਼ਨ ਹੁੰਦਾ, ਬਦਲਾ ਹੁੰਦਾ ਕਿ ਕਿਸੇ ਨੈਗੇਟਿਵ ਤਰੀਕੇ ਦੀ ਭਾਵਨਾ ਹੋਵੇ। ਬਾਬਾ ਜੀ ਸ਼ੁਕਰੀਆ ਆਪਕਾ, ਆਪਨੇ ਬਹੁਤ ਅੱਛਾ ਜ਼ਿੰਦਗੀ ਮੈਂ ਸਭ ਕੁਛ ਦੇ ਰਹੇ ਹਾਂ, ਆਗੇ ਵੀ ਦੀਜੀਏਗਾ। ਔਰ ਬਾਬਾ ਜੀ, ਇੱਕ ਮੇਰੇ ਕੋਲ ਸ਼ੰਕਾ ਹੈ, वो आपसे बात करना चाहता हूँ। जैसे हमारा घर में बचपन से माँ बाप देवी देवते में सब कुछ बिलीव करते हैं, और जब भी मैं गांव जाता हूँ, वहाँ हमारा जो गांव का मुखिया होता है, जो भी होता है, तो हमारे वहाँ जबरदस्ती वो चंदा मांगा जाता है कि भाई पूजा पाठ करना, बलि चढ़ाना है। तो बाबा जी, मैं गाँव जब जाता हूँ तो बहुत इस चीज़ का दुख होता है, तो उसमें हम कैसे बाहर निकल सकते हैं? बेटा देखो, हम सारी दुनिया को तो नहीं बदल सकते, ठीक है ना। अब ये भी हम नहीं कह सकते कि हम ठीक हैं और दूसरे गलत हैं। हर एक ने जो अपनी आस्था बनाई हुई है, वो अपने जो उसका अनुभव हुआ है या उसका एक्सपीरियंस हुआ है, उसके ऊपर बनाई है। तो हमें इन चीज़ों में नहीं पड़ना चाहिए, ठीक है। आप अगर वो आपसे दान मांगते हैं, आप कहो कि भाई मैं इस काम के लिए नहीं दे सकता, जो अच्छा काम है उसके लिए दे दो, को मैं इसके लिए दे दूंगा। और बाबा जी, हमें गांव में बैल से हल जोतने पड़ता है, वहाँ में हम खुद करते हैं, तो हम उससे कैसे छुटकारा मिलेगा हमें? नहीं बेटा, ऐसी बात नहीं है, ये तो है, सिलसिला चलता है। पहले कहाँ ट्रैक्टर ट्रुक्टर होते थे, पहले के सभी की खेती वैसे होती थी बेटा। तो बाबा जी, हमें बच्चे आगे वही काम, मगर बैल का साथ में संभाल भी करें बेटा, ठीक है ना। ज़्यादा बोझ मत डालें, अगर वो हल के साथ जोड़ते हैं उसकी संभाल भी करें, अच्छे ही रोटी पानी भी दें उसको।
तो बाबा जी हमें बच्चों अगर वही काम करें तो हम वहाँ से कैसे निकल सकते हैं, हमें बहुत वो चीज़ देख के बहुत दुख होता है। आप तो निकल आए ना, शुक्रिया बाबा। तो फिर आप वैसे ही आहिस्ता आहिस्ता कहीं बाहर नौकरी मिलती है तो उस चीज़ से निकल आएंगे। और बाबा जी एक रिक्वेस्ट था कि हमारा उधर कोई सत्संगी नहीं है, हम दो भाई हैं तो थोड़ा सा सत्संग घर का उधर कुछ हो। बेटा आप बहुत खुल गए हैं अब तो, मेरा ख्याल पता नहीं। नहीं बाबा झारखंड में नहीं है। नहीं आपकी जगह में शायद नहीं होगा, मगर अब तो खुल रहे हैं, आहिस्ता आहिस्ता खुलेंगे। और सेंटर में सेवा के बख्शीश करना बाबा जी, शुक्रिया। रासूमी बाबा जी तुसी मैनू बहुत वधिया परिवार दिता, तुसी इदां ही अगे भी दया मेहर बनाई रखियो। बाबा जी मेरा पहला सवाल यह है कि जिस चीज़ नूं असीं दिलों तह दिलों चाहिदा चाहुंदे आ, वह चीज़ जे अगर ना मिले तो इस विच किस दी कमी है, कि मेहनत की कोई कमी रह गई है जां कि साडे ओह कर्मां च चीज़ नहीं है? डिपेंड करदा किस चीज़ नूं मंगदे हो बेटा। हाँ जी बाबा जी मेरा दूजा सवाल यह है कि बेटा जो सच्चे दिल दे नाल चाहवांगे ना, मालिक ने देखना अपने वास्ते चंगी है कि नहीं चंगी है। आपां भावें जो मर्जी चाहिए मगर माँ बाप अगर साढ़े वास्ते कोई चीज़ चंगी नहीं, तुसी जिन्ना मर्जी जिद करो देंगे तो नहीं ना। नहीं सो इस करके ठीक है असी उस दायरे विच हैं जिथे चाहत होगी, मगर नाल ही सानू ये सोच के अगे चलना चाहिए है कि मालिक उही देगा जो साड़ी बेहतरी विच है। बाबा जी मेरा दूजा सवाल यह है कि तुसी इस औखी घड़ी विच तुसी सब बहुत ही वधिया तरीके नाल साढ़े तो सेवा कराई, अगे भी इदा ही कराते रहे हो। बाबा जी मेरे बोर्ड दे पेपर कुछ रह गए सन जो कि अगले महीने आ गए ने, ते मेरे अपनी दया मेरे बनाई रखियो कि मेरा ध्यान पढ़ाई विच। पढ़ाई च नहीं मैं थोड़ी मदद कर सकता, ये थोनू आप करनी पवेगी। बेटा तुसी मेहनत करोगे उदा फल थोनू ही मिलेगा ना। हाँ जी देखो बेटा बड़ी सीधी जी गल है, हुण थोड़ी जी मेहनत करांगे, थोड़ा जिहा वक्त की कुरबानी दे के पढ़ाई करांगे, सारी उम्र मौज कर सकते हैं। हुण जे कितें अनकहली होगी ना, पढ़ाई नहीं की, सारी उम्र मेहनत करनी पवेगी। हाँ जी थोड़े हाथ में है। ठीक है रस रासमी बाबा जी। बाबा जी मेरा क्वेश्चन है, जो मैं पढ़न लगता मेरा जिदा आस पास से सराउंडिंग से डिस्ट्रैक्शन होती जिस कारण मैं नहीं पढ़ पाना, तो मैं अपना फोकस किदा बधावा? बेटा हुणे मैं बेनती की ना जे हुण इस वक्त थोड़ा जिहा ध्यान देवांगे सारी उम्र मौज करांगे, हुण इस वक्त जे आपां ध्यान नहीं दिता फिर सारी उम्र मेहनत करनी पवेगी। सो इस करके थोड़ा जिहा ना आपां सोच समझ के थोड़ा जिहा ध्यान लगाइए ताई आपां पैरां दे उत्ते खड़े हो सकांगे। हैं करेंगा मेहनत हुण? गुड थैंक यू बाबा जी, इन्ने वधिया पेरेंट्स देंदी।